जैसे भी देख रहे हो तुसी, मैं केपी सिंह टू द पॉइंट टू तुहाडा सब दा स्वागत करता। इनफोर्समेंट डायरेक्टोरेट छापेमारी ते सियासत इस कदर पक चुकी है कि कहा जा रहा कि आम आदमी पार्टी ते बीजेपी का समझौता मजीठिया ते केस किया उहदे करके बदला लिया जा रहा, पर रामती सुरक्षा का मामला है उस करके निशाना लगाया जा रहा, भांजे तो मेरा नाम उगलवाया जा रहा। ये मुख्यमंत्री चरण सिंह चन्नी के बयान आ मेरे नहीं है। तो जिहड़ा एफ आई आर का हवाला दिता जा रहा वो एफ आई आर जिहड़ा केस है कंक्लूड करने की कोशिश की गई है। बीजेपी ये कहती है इन साडा की रोल हैगा, जो करोगे वह भुगतोगे, बहुत सारे सवाल है। तो अकाली दल तो आम आदमी पार्टी भारतीय जनता पार्टी मुख्यमंत्री का इस्तीफा तक मंग बैठी है कि मुख्यमंत्री इस्तीफा दे। सैंड माफिया सब तो वड्डा मुख्यमंत्री है ये अकाली दल कह रहा है, बहुत सारे सवाल है। तो कांग्रेस कहती है ये बदलाखोरी की सियासत है, वो कहते ममता बैनर्जी भी इन्होंने इदा किया, होर भी कई उन्होंने एग्जाम्पल्स दिखाई है इदा किया या नहीं किया। पर सवाल यह है पंजाबियों को बदनाम करने वाला सवाल क्यों उठ खड़ा होया। ये सारे सवाल होने लाजमी है। ईडी की रेड कि सिर्फ सियासी खेड। मुख्यमंत्री के पांच वड्डे इल्जाम पहले सुन लिए। प्राइम मिनिस्टर साहब फिरोजपुर चाहे उन्होंने रैली से जाना सी, कुर्सियां खाली सी, वापस मुंडा पिया, मेरा क्या कसूर है? 10 किलोमीटर अगे जाके भी खाली कुर्सियां तो मुड़ के आना सी, 10 किलोमीटर पिछे दे मुड़ गए। लेकिन ये बदलाखोरी मेरे नाल क्यों? जे मैं रात नूं किसानां ते डांगा चला दूंगा, गोलियां चला दूंगा, जबरदस्ती करदा तां मैं ठीक सी, मैं अपने लोगों से क्यों चलाव? अनसेसरीली जिहड़ी गल दा कोई गल नहीं है उसनू इशू बना के पूरे देश दे विच पंजाब नू भंडिया जाना, इसका क्या मतलब है? पंजाबियों नू क्यों बदनाम किया जा रहा है? जब किसानों ने किया ही कुछ नहीं, कोई कंकर नहीं मारिया, कोई बट्टा नहीं मारिया, कोई नेड़े नहीं गया, फिर किसानों नू और पंजाबियों नू बदनाम करना कि मैं जान बचा के आया हूँ, धन्यवाद दे देना। आज तक बीजेपी में कोई आम आदमी से गया है? हमारे आदमियों को बाजू मरोड़ मरोड़ कर लाया जा रहा है ताकि आम आदमी जीते पंजाब में, ये मोदी की सोच है, ये बीजेपी की सोच है। आप देखो आम आदमी को कोई कुछ नहीं कह रहा है, पार्टी को केजरीवाल जी का समझौता है, कोई कुछ नहीं कह रहा। पंजाब में खुले आम इलेक्शन हो रहा है उनके लिए, हमारे लिए नहीं, हमें हर तरह से दबाने की कोशिश है। लेकिन मैं ये कहना चाहता हूं कि एक इधर साजिश एक बंदा नहीं है, ये जेड़ा ऐसी एफआईआर कराई है मजीठिए ते ओदा भी इधर विच रोल है, इधर विच कैप्टन अमरिंदर सिंह भी है, ये सारे लोग रल के एक बंदे नु पए हुए है। नाल मेरा भाणजा है उहदे घर रेड कीती, ये एफआईआर मेरे भाणजे का कोई नाम नहीं, इहदी एफआईआर की कापी मैं तुहानू दे दांगा। सिर्फ उहदे एक दोस्त दे नाल उहनू मिला के रेड करती है सारे कोई 10-15 घरां दे विच, पंजाब दे विच इलैक्शन दे टाइम, इलैक्शन दे प्रभाव पाउण लई, और टोटल इहदे विच मैनू फसाउण वास्ते बड़ी कोझी साजिश रची गई। 24 घंटे उहनां नू अंदर बंद करके इंटरोगेट किया गया, ते हर कोशिश की गई कि वो मेरे नाम किसी तरह फसाण। मैनू बड़ा सवाल इस डिबेट के असं पुछांगे, बड़ा सवाल पुछांगे पंजाब केंद्रीय एजेंसी छापेमारी को कांग्रेस ने बदलाखोरी क्यों करा रही है। इस सवाल से बहस होगी, जो पैनल साढ़े नाल उन्होंने तुहाडा तरफ फड़ाउणा ते उस पर डिबेट शुरू करांगे। अर्शप्रीत सिंह खड़ियाल कांग्रेस स्पोक्सपर्सन है, हमारी नवी सूची आई उनके भी इन्हां नाम है। मिस्टर खड़ियाल तुहाडा बहुत स्वागत है। वसीम राजा भारतीय जनता पार्टी स्पोक्सपर्सन है, वसीम राजा तुहाडा बहुत स्वागत है। विनीत वर्मा आम आदमी पार्टी के स्पोक्सपर्सन नाल ही व्यापार मंडल भी देते, विनीत वर्मा तुहाडा बहुत स्वागत है। करनाल सिंह पीर मुहम्मद श्रोमणी अकाली दल के स्पोक्सपर्सन है, करनाल सिंह पीर मुहम्मद का लंबा जिहड़ा जुड़ाव रहा ऑल इंडिया सिख स्टूडेंट फैडरेशन रहा, पीर मुहम्मद जी तुहाडा बहुत स्वागत है। वसीम राजा मुख्यमंत्री चरण सिंह चन्नी बहुत वड्डे इल्जाम लगा रहे तुहाडे ते, वो कह रहे बदलाखोरी करते पे हो तुसी, प्रधानमंत्री सुरक्षा का मामला है तो आम आदमी पार्टी का समझौता है बीजेपी के नाल। वसीम राजा पहला टेक तुहाडा।
ਕੇਪੀ ਜੀ ਜਿਹੜੇ ਸੀਐਮ ਚੰਨੀ ਸਾਹਿਬ ਕੀ ਕਹਿ ਰਹੇ ਨੇ ਕੀ ਨਹੀਂ ਕਹਿ ਰਹੇ ਇਹਦੇ ਤੇ ਸਭ ਤੋਂ ਵੱਡਾ ਸਵਾਲ ਜਿਹੜਾ ਨਾ ਅੱਜ ਜੋ ਇਸ਼ੂ ਹੋ ਰਿਹਾ ਜਾਂ ਜੋ ਵੀ ਅੱਜ ਕਹਿ ਸਕਦੇ ਆ ਈਡੀ ਦਾ ਰੇਡ ਪਿਆ ਇਹ ਸਾਰੇ ਆਰੋਪ ਲਾਉਣ ਵਾਲੇ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਆ ਇਹ ਦਰਜ ਕਰਨ ਵਾਲੀ ਇਹਨਾਂ ਦੀ ਆਪਣੀ ਸਰਕਾਰ ਆ ਨਵਜੋਤ ਸਿੰਘ ਸਿੱਧੂ ਜੀ ਦੀ ਅੱਜ ਦੀ ਪ੍ਰੈਸ ਕਾਨਫਰੰਸ ਚੱਕ ਕੇ ਦੇਖ ਲਓ ਨਵਜੋਤ ਸਿੰਘ ਸਿੱਧੂ ਆਪ ਵੀ ਕਹਿ ਰਹੇ ਨੇ ਉਹਨਾਂ ਲਗਾਤਾਰ ਉਹ ਕਹਿੰਦੇ ਆਏ ਆ ਕਿ ਉਹਨਾਂ ਦੀ ਸਰਕਾਰ ਉਹਨਾਂ ਦੇ ਮੰਤਰੀ ਰੇਤ ਮਾਫੀਆ ਇਹ ਆਪ ਇਹਨਾਂ ਦੀ ਮਾਈਨਿੰਗ ਇਹਨਾਂ ਦੀ ਸਰਕਾਰ ਕਰਾ ਰਹੀ ਆ ਸਾਰੇ ਲੋਕ ਕਰਪਸ਼ਨ ਚ ਲਿਪਤ ਨੇ ਇਹ ਤਾਂ ਸਾਨੂੰ ਕਹਿਣ ਦੀ ਲੋੜ ਨਹੀਂ ਬੀਜੇਪੀ ਦੇ ਬੀਜੇਪੀ ਨੇ ਤਾਂ ਕੁਛ ਵੀ ਨਹੀਂ ਕਿਹਾ ਅਜੇ ਤੱਕ ਕਿ ਸਾਰਾ ਕੁਛ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਸਾਰੇ ਇਲਜ਼ਾਮ ਤੇ ਸਾਰੀਆਂ ਗੱਲਾਂ ਉਹ ਆਪ ਕਰਦੇ ਨੇ ਤੇ ਇਹਦੇ ਤੇ ਹੁਣ ਜੇ ਈਡੀ ਨੇ ਕਾਰਵਾਈ ਕੀਤੀ ਆ ਤੇ ਇਹਦੇ ਤੇ ਇਲਜ਼ਾਮ ਲਾਣਾ ਜਾਂ ਕਿਪੀ ਉਹਨਾਂ ਚੰਨੀ ਸਾਹਿਬ ਦੀਆਂ ਸਟੇਟਮੈਂਟਾਂ ਪੂਰੇ ਪੰਜਾਬ ਦੀ ਜਨਤਾ ਨੂੰ ਪਤਾ ਕੀ ਕਰ ਰਹੀ ਸੀ ਉਹਨਾਂ ਦੀ ਸਰਕਾਰ ਕਿਉਂਕਿ ਪਹਿਲਾਂ ਵੀ ਮੰਤਰੀ ਰਹੇ ਨੇ ਨਵਜੋਤ ਸਿੰਘ ਸਿੱਧੂ ਲਗਾਤਾਰ ਇਹ ਕਹਿੰਦੇ ਆਏ ਆ ਕਿ ਸਰਕਾਰ ਦੇ ਮੰਤਰੀ ਸੰਤਰੀ ਅਫਸਰ ਸਾਰੇ ਮਿਲੇ ਹੋਏ ਆ ਸਾਰੇ ਰੇਤ ਮਾਫੀਆ ਸਾਰੇ ਕਰਪਟ ਨੇ ਸਾਰੇ ਲੋਕ ਕਰਪਸ਼ਨ ਕਰ ਰਹੇ ਪੰਜਾਬ ਨੂੰ ਲੁੱਟ ਰਹੇ ਨੇ ਇਹ ਚ ਕਹਿਣ ਵਾਲੀ ਕੋਈ ਗੱਲ ਨਹੀਂ ਐਫ ਆਈ ਆਰ ਦਰਜ ਹੋ ਜਾਂਦੇ ਦਰਜ ਹੋਣ ਤੋਂ ਬਾਅਦ ਵੀ ਤੁਸੀਂ 2 ਸਾਲ ਕਾਰਵਾਈ ਨਾ ਕਰੋ ਸਰਕਾਰ ਦੇ ਵਿੱਚ ਕਾਰਵਾਈ ਨਹੀਂ ਕਰੀ ਵਸੀਮ ਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਵਿੱਚ ਬੀਜੇਪੀ ਨੇ ਹੱਥ ਕਿਉਂ ਨਹੀਂ ਪਾਇਆ ਹੈ ਦੇਖੋ ਜੇ 2 ਸਾਲ ਐਫ ਆਈ ਆਰ ਹੋਣ ਤੋਂ ਬਾਅਦ ਜੇ ਸਰਕਾਰ ਨੇ ਕਾਰਵਾਈ ਨਹੀਂ ਕੀਤੀ ਜੇ ਈਡੀ ਜਿਹੜੀ ਨਾ ਇੰਡੀਪੈਂਡੈਂਟ ਏਜੰਸੀ ਆ ਜੇ ਉਹ ਕੋਈ ਕਾਰਵਾਈ ਕਰਦੀ ਆ ਤੇ ਫਿਰ ਇਹ ਬਦਲਾਖੋਰੀ ਵਾਲੀ ਕਿਹੜੀ ਗੱਲ ਆ ਗਈ ਇਹਦੇ ਚ ਨਹੀਂ ਮੈਂ ਤਾਂ ਸਵਾਲ ਇਹ ਕਰ ਰਿਹਾ ਨਾ ਵਸੀਮ ਰਾਜਾ ਆਪਾਂ ਫੈਕਟਸ ਤੇ ਰਹੀਏ ਨਾ ਵਸੀਮ ਰਾਜਾ ਸੁਣ ਲਓ ਮੈਂ ਆਪਣੇ ਦਰਸ਼ਕ ਨੂੰ ਸਰ ਕੱਲਾ ਪੁਆਇੰਟ ਸਮਝਾਉਣਾ ਵਸੀਮ ਰਾਜਾ ਮੈਂ ਰੋਲਾ ਨਹੀਂ ਪਵਾਉਣਾ ਸਰ ਮੈਂ ਵਸੀਮ ਰਾਜਾ ਪੁੱਛ ਰਿਹਾ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਵਿੱਚ ਈਡੀ ਨੂੰ ਕੀ ਹੋ ਗਿਆ ਸੀਗਾ ਐਫ ਆਈ ਆਰ ਤਾਂ ਪੁਰਾਣੀ ਹੈ ਨਾ ਸਰ ਜਦੋਂ ਐਫ ਆਈ ਆਰ ਤਾਂ ਪੁਰਾਣੀ ਹੈ ਬਿਲਕੁਲ ਜੀ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਵਿੱਚ ਕੀ ਹੋ ਗਿਆ ਸੀਗਾ ਬਿਲਕੁਲ ਹਾਂ ਬਿਲਕੁਲ ਤੁਹਾਡੀ ਗੱਲ ਮੈਂ ਮੰਨ ਰਿਹਾ ਕਿ ਪੁਰਾਣੀ ਐਫ ਆਈ ਆਰ ਆ ਜਦੋਂ ਸਰਕਾਰ ਨੇ ਕੰਮ ਨਹੀਂ ਕੀਤਾ ਸਰਕਾਰਾਂ ਨੇ ਇਹਦੇ ਤੇ ਐਕਸ਼ਨ ਨਹੀਂ ਲਿਆ ਫਿਰ ਈਡੀ ਨੂੰ ਇੰਟਰਫੇਅਰ ਕਰਨਾ ਪਿਆ ਨਾ ਫਿਰ ਈਡੀ ਨੇ ਇਹਦੇ ਤੇ ਕਾਰਵਾਈ ਕੀਤੀ ਨਾ ਸਰਕਾਰ ਇੱਕ ਕਰਵਾ ਲੈਂਦੇ ਨਵਜੋਤ ਸਿੰਘ ਸਿੱਧੂ ਰੋਜ਼ ਪੜਦੇ ਨੇ ਕਿ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਲੁੱਟਮਾਰ ਕਰ ਰਹੀ ਆ ਪੰਜਾਬ 'ਚ ਮੰਤਰੀ ਕਰਪਟ ਨੇ ਉੱਤੇ ਕੋਈ ਕੰਮ ਨਹੀਂ ਹੋ ਰਿਹਾ ਸਰ ਨਵਜੋਤ ਸਿੱਧੂ ਤੇ ਵੀ ਛਾਪੇ ਪਏ ਆ ਨਵਜੋਤ ਸਿੱਧੂ ਤੇ ਵੀ ਇੰਕਟ ਐਸੀ ਰੇਡ ਪਈ ਆ ਉਹ ਨਵਜੋਤ ਸਿੱਧੂ ਤੇ ਵੀ ਇੰਕਟ ਐਸੀ ਰੇਡ ਪਈ ਆ ਹੁਣ ਤੇ ਨਵਜੋਤ ਸਿੱਧੂ ਦੀ ਪਲੀ ਲੈ ਰਹੇ ਹੋ ਵਸੀਮ ਰਾਜਾ ਜੀ ਅਰਸ਼ਪੀ ਖਟਿਆਲ ਤੁਸੀਂ ਏਡੇ ਵੱਡੇ ਇਲਜ਼ਾਮ ਲਾ ਰਹੇ ਬਦਲਾਖੋਰੀ ਕਾਰਵਾਈ ਹੈ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਜੇ ਮਿਸਟਰ ਚੰਨੀ ਦੇ ਭਾਂਜੇ ਦੇ ਉੱਤੇ ਸ਼ਿਕੰਜਾ ਕੱਸਿਆ ਪੰਜਾਬੀ ਕਿਵੇਂ ਬਦਨਾਮ ਹੋ ਗਏ ਦੇਖੋ ਪਹਿਲੀ ਗੱਲ ਤਾਂ ਬੜੇ ਇੰਪੋਰਟੈਂਟ ਪੁਆਇੰਟਸ ਹੈ ਬੀਜੇਪੀ ਦਾ ਨਾ ਇੱਕ ਡਿਫਰੈਂਟ ਵੇ ਆਫ ਕੈਂਪੇਨਿੰਗ ਹੈ ਇਹ ਆਈਟੀ ਸੀਬੀਆਈ ਤੇ ਈਡੀ ਦਾ ਹੀ ਕੈਂਪੇਨ ਕਰਦੀ ਹੈ ਤੇ ਬਿਲਕੁਲ ਇਲੈਕਸ਼ਨਸ ਤੋਂ ਪਹਿਲਾਂ ਇਹ ਏਜੰਸੀਆਂ ਨੂੰ ਆਪੋਜੀਸ਼ਨ ਦੇ ਪਿੱਛੇ ਲਾ ਦਿੰਦੀ ਹੈ ਇਹ ਅਸੀਂ ਨਹੀਂ ਕਹਿੰਦੇ ਇਹਨਾਂ ਦੀ ਹਿਸਟਰੀ ਇਹਨਾਂ ਦਾ ਪੈਟਰਨ ਕਹਿੰਦਾ ਹੈ ਤੇ ਇਲੈਕਸ਼ਨਸ ਤੋਂ ਬਾਅਦ ਜਿਹੜੀ ਪ੍ਰੋਬ ਹੁੰਦੀ ਹੈ ਬਿਲਕੁਲ ਠੰਡੇ ਰਸਤੇ ਪੈ ਜਾਂਦੀ ਹੈ ਕੋਈ ਕਰਦਾ ਨਹੀਂ ਇਹ ਪੈਟਰਨ ਇਹ ਹੈ ਕਿ ਆਈਟੀ ਦੀ ਰੇਡ ਡੀਐਮਕੇ ਜੀ ਐਮਕੇ ਸਟਾਲਿਨ ਦੇ ਡਾਟਰ ਦੇ ਘਰੇ 2 ਦਿਨ ਪਹਿਲਾਂ ਸੀਬੀਆਈ ਰੇਡ ਹੁੰਦੀ ਹੈ ਅਭਿਸ਼ੇਕ ਬੈਨਰਜੀ ਮਮਤਾ ਬੈਨਰਜੀ ਦੇ ਨੈਫਿਊ ਦੇ ਘਰੇ ਇਲੈਕਸ਼ਨਸ ਤੋਂ 1 ਮਹੀਨਾ ਪਹਿਲਾਂ ਈਡੀ ਰੇਡ ਹੁੰਦੀ ਐਨਸੀਪੀ ਚੀਫ ਸ਼ਰਦ ਪਵਾਰ ਦੇ ਨੈਫਿਊ ਦੇ ਘਰੇ ਇਲੈਕਸ਼ਨਸ ਤੋਂ ਪਹਿਲਾਂ ਭੁਪੇਸ਼ ਬਘੇਲ ਦੇ ਰਿਸ਼ਤੇਦਾਰ ਦੇ ਘਰੇ ਇਲੈਕਸ਼ਨਸ ਤੋਂ ਪਹਿਲਾਂ ਤੇ ਹੁਣ ਚੰਨੀ ਸਾਹਿਬ ਨੰਬਰ 1 ਐਫ ਆਈ ਆਰ ਜਿਹੜੀ ਹੋਈ ਉਹਦੇ ਵਿੱਚ ਚੰਨੀ ਸਾਹਿਬ ਦੇ ਰਿਲੇਟਿਵ ਦਾ ਨਾਮ ਹੀ ਨਹੀਂ ਜਿਹੜਾ ਮਾਰਚ 2018 ਨੂੰ ਹੋਈ ਦੂਜਾ ਉਹ ਤੋਂ ਬਾਅਦ ਇਹਨਾਂ ਨੇ ਈਡੀ ਨੇ ਸੈਂਟਰਲ ਏਜੰਸੀ ਨੇ ਜ਼ੋਨਲ ਆਫਿਸ ਦੇ ਵਿੱਚ ਈ ਸੀ ਆਈ ਆਰ ਦਰਜ ਕਰਾਤੀ ਵਿਚ ਆਲਸੋ ਐਨ ਐਫ ਆਈ ਆਰ ਜਲੰਧਰ ਦੇ ਵਿੱਚ ਚੰਨੀ ਸਾਹਿਬ ਦੇ ਨੈਫਿਊ ਦਾ ਕੋਈ ਜ਼ਿਕਰ ਨਹੀਂ ਹੁਣ ਜਿਹੜੀ ਇਹ ਗੱਲ ਕਰ ਰਹੇ ਰਿਕਵਰੀ ਦੀ ਰਿਕਵਰੀ 1% ਦੀ ਨਹੀਂ ਹੋਈ ਇਹ ਜਿਹੜੀ ਗੱਲਾਂ ਕਰ ਰਹੇ ਹੈ ਪਤਾ ਲੱਗਿਆ ਸੁਣਨ ਚ ਆਇਆ ਇਹ ਹੈ ਕਿਸੇ ਈਡੀ ਅਫੀਸ਼ੀਅਲ ਨੇ ਇਹ ਚੀਜ਼ ਨੂੰ ਕਨਫਰਮ ਨਹੀਂ ਕੀਤਾ ਕਿਸੇ ਅਫਸਰ ਨੇ ਇਹ ਚੀਜ਼ ਕਿਹਾ ਹੁਣ ਮੇਨ ਪੁਆਇੰਟ ਬੀਜੇਪੀ ਦੇ ਲੀਡਰ ਜਿਹੜੇ ਹੈ ਆ ਮਿਸਟਰ ਪਟੇਲ ਹੈ ਬੀਜੇਪੀ ਦੇ ਐਮਪੀ ਇੱਥੇ ਲਿਖਿਆ ਹੈ ਈਡੀ ਮੇਰੇ ਪਿੱਛੇ ਨਹੀਂ ਆਊਗੀ ਬਿਕੋਜ਼ ਮੈਂ ਬੀਜੇਪੀ ਦਾ ਐਮਪੀ ਹੈ ਮੈਨੂੰ ਬੜੀ ਵਧੀਆ ਨੀਂਦ ਆਉਂਦੀ ਹੈ ਹੁਣ ਮੈਂ ਬੀਜੇਪੀ ਚ ਆ ਕੇ ਮੈਨੂੰ ਈਡੀ ਦੀ ਪਰਵਾਹ ਹੋਏਗੀ ਈਡੀ ਦੇ ਵੱਡੇ ਵੱਡੇ ਅਫੀਸ਼ੀਅਲਸ ਨੇ ਬੀਜੇਪੀ ਨੂੰ ਜੁਆਇਨ ਕੀਤਾ ਬੀਜੇਪੀ ਦੇ ਲੀਡਰਸ ਜਦੋਂ ਛੱਡਦੇ ਆ ਬੀਜੇਪੀ ਦੂਜੀ ਪਾਰਟੀ ਚ ਉਹਨਾਂ ਦੇ ਪਿੱਛੇ ਈਡੀ ਲੱਗਦੀ ਹੈ ਇਹ ਇੱਕ ਪੋਲੀਟੀਕਲ ਮੰਡਸਲਿੰਗਿੰਗ ਤੇ ਪੋਲੀਟੀਕਲ ਵਿਚ ਹੰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸਿਰਫ ਔਰ ਸਿਰਫ ਇਲੈਕਸ਼ਨਸ ਕਰਕੇ ਤੇ ਪੋਲੀਟੀਕਲ ਵੈਂਡੇਟਾ ਜਿਹੜੀ ਪੀਐਮ ਸਿਕਿਉਰਿਟੀ ਲੈਬਸ ਹੋਈ ਉਹਦੇ ਕਰਕੇ ਹੁਣ ਸਾਨੂੰ ਨਾ ਕਰਦੇ ਲੇਕਿਨ ਜਿਹੜੇ ਤੁਹਾਡੇ ਆਪਦੇ ਲਾਏ ਹੈ ਕੈਪਟਨ ਸਾਹਿਬ ਉਹਨਾਂ ਨੇ 5 ਨਵੰਬਰ 2020 ਨੂੰ ਕਿਹਾ ਸੀ ਕਿ ਈਡੀ ਤੇ ਆਈਟੀ ਤੇ ਸੀਬੀਆਈ ਨੂੰ ਐਕਸਪਲੋਇਟ ਕਰਦੀ ਹੈ ਬੀਜੇਪੀ ਉਹਨਾਂ ਨੇ ਇਹ ਕਿਹਾ ਆਪ ਵੀ ਇਹਨੂੰ ਐਜ਼
चूड़ी कसन ली आर्म ट्विस्ट करने ली यूज कर दी है कैप्टन साहब खिलाफ ईडी लगी हुई सी आई टी लगी हुई नरेंद्र जी समन हो रहे थे जो बीजेपी जा गए सारा कुछ शांत हो गया चलो मैनू ये दसो ये भी कोई वॉशिंग मशीन है भी इधरों इधरों मैले कपड़े आने मारे बंदे आने उधरों साफ हो गए निकल जाते हैं ये बस ये दस दें इन्ना इन्ना दे आप दे एमपीस ये चीज कहते हैं इन्ना दे अलाय कैप्टन साहब कहते हैं भी ईडी मेरे पिछे नहीं आऊगी भी मैं बीजेपी का एमपी है संजय पाटिल ने उन्होंने कैसे जस्टिफाई कर दो तो कैप्टन साहब बारे की ख्याल है चलो मैं छोटा ब्रेक लेके वापस आ रहा हूं भाजपा तो आप ते अकालियां तक स्टैंड की हैगा बहुत सारे सवाल हैगे सवाल दे विचाले जे जांच होनी चाहिए जांच होनी चाहिए है जांच नूं जे सियासी रंगत देने की कोशिश की जा रही है तो बहुत वड्डे सवाल है कि ईडी अपनी जांच है जिहड़ी उस नूं मुकम्मल करेगी जां इस सिर्फ नूं इलैक्शन स्टंट बना के तुहाडे अगे रखा जाऊगा मैं बार बार ये सवाल करदा पिया बार बार इस मुद्दे डिबेट करनी पै रही है क्योंकि ईडी की रेड का मतलब ये नहीं हैगा गा कल्ला इस सियासी मतलब हैगा इहनां तुहाडा सीधा सीधा तालुक हैगा जे पंजाब विच सैंड माफिया हैगा चाहे वह किसी भी नाल जुड़िया होया तां उह तुहानूं लुट रहा है पंजाब दे खजाने नूं लुट रहा है पर मुख्यमंत्री चन्नी दे भांजे दा नाम आउणा विच ते उस तों बाद सियासत जिस कदर हो रही है उस ते सवाल हैगे वापस आ रहे पंजाब च केंद्रीय एजेंसी छापेमारी नूं कांग्रेस ने बदलाखोरी क्यों करा रहा वसीम राजा एक छोटा जिहा मैंने जवाब दे दिया उस तों बाद मैं बाकी मेहमानों को जाना कि कैप्टन अमरिंदर सिंह दे परिवार ते ईडी दे केसिस अज भी चलते पे आ जां नहीं केपी जी ਜਿੱਦਾਂ ਕਿ ਅਰਸ਼ਪ੍ਰੀਤ ਜੀ ਗੱਲ ਕਰ ਰਹੇ ਸੀ ਅਰਸ਼ਪ੍ਰੀਤ ਨੂੰ ਛੱਡੋ ਸਰ ਅਰਸ਼ਪ੍ਰੀਤ ਨੂੰ ਛੱਡੋ ਸਰ ਬੀਜੇਪੀ ਦੇ ਵਿੱਚ ਸਰ ਅਰਸ਼ਪ੍ਰੀਤ ਨੂੰ ਛੱਡੋ ਸਰ ਮੈਂ ਅਰਸ਼ਪ੍ਰੀਤ ਖੜਿਆਲ ਨੂੰ ਨਹੀਂ ਪੁੱਛ ਰਿਹਾ ਸਰ ਮੇਰਾ ਸਵਾਲ ਹੈ ਸਰ ਅਰਸ਼ਪ੍ਰੀਤ ਖੜਿਆਲ ਅਰਸ਼ਪ੍ਰੀਤ ਖੜਿਆਲ ਦਾ ਸਵਾਲ ਨਹੀਂ ਹੈ ਸਰ ਮੇਰਾ ਸਵਾਲ ਹੈ ਵਸੀਮ ਰਾਜਾ ਪਲੀਜ਼ ਆਪਾਂ ਡਿਬੇਟ ਨੂੰ ਡੀਰੇਲ ਨਾ ਕਰੀਏ ਪਲੀਜ਼ ਵਸੀਮ ਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਈਡੀ ਦੇ ਕੇਸ ਅੱਜ ਵੀ ਹੈ ਜਾਂ ਨਹੀਂ ਸਰ ਦੇਖੋ ਮੈਂ ਇੱਕ ਗੱਲ ਕਹੂੰਗਾ ਜਿਹਦੀ ਕਾਰਵਾਈ ਜਿਹੜੇ ਦੇ ਉੱਤੇ ਆਰੋਪ ਹੋਣਗੇ ਭਾਵੇਂ ਉਹ ਕੈਪਟਨ ਸਾਹਿਬ ਹੋਣ ਉਹਨਾਂ ਦੇ ਪਰਿਵਾਰ ਦੇ ਹੋਣਗੇ ਸਰ ਕੇਸ ਹੈ ਅੱਜ ਬੋਲਦੇ ਆ ਕੇਸ ਬੋਲਦੇ ਕਿ ਨਹੀਂ ਵਸੀਮ ਰਾਜਾ ਵਸੀਮ ਰਾਜਾ ਕੇਸ ਬੋਲਦੇ ਕਿ ਨਹੀਂ ਬੋਲਦੇ ਕੈਪਟਨ ਅਮਰਿੰਦਰ ਸਿੰਘ ਤੇ ਇਹ ਮੈਨੂੰ ਦੱਸ ਦਿਓ ਪਲੀਜ਼ ਮੇਰੀ ਇੱਕ ਗੱਲ ਸੁਣੋ ਜਿਹੜੇ ਕੇਸ ਜੇ ਬੋਲਦੇ ਹੋਣਗੇ ਤੇ ਉਦਾਂ ਤੇ ਕਾਰਵਾਈ ਹੋਏਗੀ ਸਰ ਹੈ ਬੀਜੇਪੀ ਨੂੰ ਨਹੀਂ ਪਤਾ ਬੀਜੇਪੀ ਨੂੰ ਨਹੀਂ ਪਤਾ ਸਰ ਈਡੀ ਦਾ ਗੱਲ ਜਿਹੜੀ ਕੈਪਟਨ ਸਾਹਿਬ ਤੇ ਕਿਹਾ ਕੈਪਟਨ ਸਾਹਿਬ ਨੇ ਹੋਰ ਵੀ ਗੱਲਾਂ ਕਹੀਆਂ ਸੀ जवाब कोई दिक्कत नहीं सर संविधानिक हक है तुहानू कैप्टन अमरिंदर सिंह ते ईडी दे केसेस बोलदे अज जां नहीं सर देखो मैं ते बार मैं तुहाडी गल दा ही जवाब दे रहा जे उहनां दे नां ते बोलदे होणगे जां उहनां दे किसे वनीत वर्मा ये आम आदमी की सियासत से छापा मारा गया वनीत वर्मा जां मिस्टर चन्नी नूं आम आदमी जगह तुसीं बेईमान आदमी कहना शुरू कर दोगे हुण बस तुसीं ट्वीट करदा तुहाडे लीडर ने देखो इदां है जे असी कोई गल करते हैं बिना तथ्य तो नहीं करते ईडी की कार्रवाई जस्टिफाइड या बेजस्टिफाइड दसन की सानू लोड नहीं पर मैं एक गल थोड़े चैनल से थोड़े स्रोतों राही दावे ना कहना चाहना पर उत्थे इन्ना कैश बरामद होना सीएम दे रिलेटिव दा और इनवॉल्व होना उहदे च 56 करोड़ रुपए दीआं एंट्रियां बरामद होना गड्डियां महंगे महंगे बंगलियां दे उत्थे पेपर उहदे च होना 21 लाख दा गोल्ड होना और यह जिस मुद्दे जिस संदर्भ च देखो जा रहे ने यह सैंड माफिया दा जिस जिहड़े च यह नाम यह आ रहा है यह सैंड माफिया जिहड़े सीएम चन्नी दे हल्के दे विच साडे माणयोग राघव चड्ढा ने जाके आप एक्सपोज करिया भी देखो जी थोड़े आप दे हल्के च माइनिंग हो रही है सो मैं ये गल देखो थोड़े चैनल दे दावे ना करना मैं तुहाडे तुहाडे गल अगे वध रहा राघव चड्ढा हरां ने जाके एक्सपोज कीता उस हल्के विच तुहाडा एमएलए अमरजीत संधवा उहनूं टिकट क्यों नहीं दित्ती सर सर उह मेरी फिर रिक्वेस्ट है उह राघव चड्ढा जी जिथे गए उह चन्नी दा हल्का सी ਉੱਥੇ ਸਾਡਾ ਐਮਐਲਏ ਨਹੀਂ ਹੈ ਰੋਪੜ ਨਹੀਂ ਗਏ ਉਹ ਚਮਕੌਰ ਸਾਹਿਬ ਗਏ ਨੇ ਚਮਕੌਰ ਸਾਹਿਬ ਦੀ ਉਹਨਾਂ ਨੇ ਤੁਸੀਂ ਅਗਰ ਪਿਛਲਾ ਤੁਸੀਂ ਡਾਟਾ ਚੱਕ ਲਓ ਉਹਦੇ 'ਚ ਉਹਨਾਂ ਨੇ ਕਿਹਾ ਵੀ ਦੇਖੋ ਚਮਕੌਰ ਸਾਹਿਬ ਦੇ ਵਿੱਚ ਸੀਐਮ ਚੰਨੀ ਦੇ ਆਪਦੇ ਹਲਕੇ 'ਚ ਇਹ ਮਾਈਨਿੰਗ ਇਲੀਗਲ ਹੋ ਰਹੀ ਹੈ ਔਰ ਕਰ ਕੌਣ ਰਿਹਾ ਉਹਨਾਂ ਦਾ ਰਿਸ਼ਤੇਦਾਰ ਅਗਰ ਰਾਘਵ ਚੱਡਾ ਰੋਪੜ ਗਏ ਨਹੀਂ ਦੇਖੋ ਜਿਸ ਜਿਸ ਨਿਊਜ਼ ਦੀ ਅਸੀਂ ਪਾਰਟੀ ਗਰੋ ਖੱਡ ਦੀ ਗੱਲ ਕਰ ਰਹੇ ਆ ਉਹ ਚਮਕੌਰ ਸਾਹਿਬ ਦੀ ਸੀ ਅਸੀਂ ਚਮਕੌਰ ਸਾਹਿਬ ਦੀ ਗੱਲ ਕਰ ਰਹੇ ਚਲੋ ਤੁਹਾਡੇ ਦੋ ਬੰਦੇ ਆ ਰਾਘਵ ਚੱਡਾ ਦਿਨੇਸ਼ ਚੱਡਾ ਇਹਨਾਂ ਨੇ ਬਹੁਤੇ ਮੁੱਦਾ ਚੁੱਕਿਆ ਦੋਨਾਂ ਨੇ ਮੁੱਦਾ ਚੁੱਕਿਆ ਨੇ ਵਨੀਤ ਵਰਮਾ ਅਮਰਜੀਤ ਸੰਧਵਾ ਨੂੰ ਤੁਸੀਂ ਟਿਕਟ ਕਿਉਂ ਦਿੱਤੀ ਮੈਨੂੰ ਇਹ ਜਵਾਬ ਦੇ ਸਕਦੇ ਹੋ ਸਰ
देखो मैं फिर दसदा, देखो जिहड़ी टिकट देण जां ना देण वाली उह पार्टी दा अपना कार्यक्षेत्र दा सवाल है। आपां जिस मुद्दे ते देखो गल कर रहे हैं, उह गल इस करके कर रहे हैं वी कोई सरकार जिहड़ा हैगी है, जे सरकार दा कोई सरमाया उह लोकां दा सरमाया अगर लुट हो रहा है और इन्ना इन्ना कैश बरामद हो रहा है, सीएम साहब नूं जवाब देना चाहीदा। और मैं तुहानूं अज गल दसदा, देखो असीं मोहाली बेस्ड हाँ, असीं उहनां बंदिआं नूं पहलां तों वी जाणदे सी, 111 दिन दी सरकार तों पहलां ਉਹਨਾਂ ਦਾ ਕੀ ਲੈਵਲ ਸੀ ਤੇ ਅੱਜ ਉਹਨਾਂ ਦਾ ਹੋਮਲੈਂਡ ਦੇ ਵਿੱਚ ਕਿਸ ਲੈਵਲ ਤੇ ਕਿਹੜਾ ਫਲੈਟ ਹੈ, ਕੀ ਸਥਿਤੀ ਹੈ। ਉਹ ਕੋਈ ਮੋਹਾਲੀ ਦਾ ਵਾਸੀ, ਮੁਰੰਡੇ ਦਾ ਵਾਸੀ ਜਾਂ ਚਮਕੌਰ ਸਾਹਿਬ ਹਲਕੇ ਦਾ ਵਾਸੀ, ਬੜੀ ਚੰਗੀ ਤਰ੍ਹਾਂ ਜਾਣਦਾ। ਦੂਸਰੀ ਗੱਲ, ਈਡੀ ਦੇ ਕਾਰਵਾਈ ਦੇ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਦੇਖੋ ਈਡੀ ਦੀ ਕਾਰਵਾਈ ਸਾਡੇ ਸੀਐਮ ਸਾਹਿਬ ਤੇ ਹੋਈ, ਪਰ ਉੱਥੇ 10 ਮਫਰਲ ਮਿਲਦੇ ਆ, ਇਹਨਾਂ ਕੋਲ 10 ਕਰੋੜ ਮਿਲਦੇ ਆ। ਹੁਣ ਮੈਂ ਨਿਊਜ਼ ਦੇਖ ਰਿਹਾ ਸੀਗਾ, ਸ਼ਾਇਦ 16 ਜਾਂ 10 ਕਰੋੜ ਹੋਰ ਮਿਲਿਆ। ਸੋ ਦੇਖੋ ਇਹ ਗੱਲ ਸੀਐਮ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਵੀ ਅਗਰ ਉਹਨਾਂ ਦਾ ਰਿਸ਼ਤੇਦਾਰ ਇਸ ਲੈਵਲ ਤੱਕ ਜਿਹੜਾ 111 ਦਿਨ ਤੋਂ ਬਾਅਦ ਇੰਨਾ ਵੈਲਥ ਇਕੱਠੀ ਕਰਦਾ, ਜਵਾਬ ਦੇਣ ਵੀ ਉਹ ਵੈਲਥ ਆਈ ਕਿੱਥੋਂ ਹੈ। ਠੀਕ ਠੀਕ ਅਰਸ਼ਪ ਖੜਿਆਲ, ਜਿਹੜੀ ਗੱਲ ਇਹ ਕਹਿ ਰਹੇ ਕਰੋੜਾਂ ਰੁਪਏ ਬਰਾਮਦ ਹੋਇਆ, ਅਰਸ਼ਪ ਖੜਿਆਲ ਉਸ ਤੇ ਕਿਉਂ ਨਹੀਂ ਬੋਲਦੇ ਪਏ ਤੁਸੀਂ? ਮੈਂ ਆ ਰਿਹਾ ਪੀਰ ਮਹਿਮਦ ਸਾਹਿਬ ਆ ਰਿਹਾ ਤੁਹਾਡੇ ਕੋਲੇ। ਹਾਂਜੀ, ਹੁਣ ਨੰਬਰ 1 ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਵਰਮਾ ਸਾਹਿਬ ਨੂੰ ਅਪੀਲ ਕਰੂੰਗਾ। ਵਰਮਾ ਸਾਹਿਬ ਸੂਝਵਾਨ ਨੂੰ ਸਮਝਦਾਰ ਹੋ, ਕਿਸੇ ਈਡੀ ਦੇ ਅਫੀਸ਼ੀਅਲ ਨੇ, ਕਿਸੇ ਆਫੀਸਰ ਨੇ ਕਿਹਾ ਵੀ ਚੰਨੀ ਸਾਹਿਬ ਦੇ ਨੈਪਿਊ ਤੋਂ ਇਹ ਪੈਸੇ ਬਰਾਮਦ ਹੋਏ? ਨਹੀਂ ਕਿਹਾ। ਇਹ ਤੁਸੀਂ ਜੇ ਕਹੋਗੇ ਇਟ ਅਮਾਉਂਟਸ ਟੂ ਡੈਫਾਮੇਸ਼ਨ। ਹੁਣ ਦੂਜੀ ਗੱਲ ਸੁਣ ਲਓ, ਕਾਨੂੰਨ ਕੀ ਕਹਿੰਦਾ? ਪ੍ਰਿੰਸੀਪਲ ਆਫ ਨੈਚੁਰਲ ਜਸਟਿਸ ਕਹਿੰਦਾ ਹੈ, One is to be presumed innocent until proven guilty. यानी कि जिन्ना चिर कोर्ट दे विच प्रूव नहीं हुंदा, क्योंकि देखो अपना किसी ऑफिसर ने कंफर्म नहीं किया, हजे प्रूफ नहीं, चीज प्रूफ नहीं हुई, ਤੁਸੀਂ ਕਹੋਗੇ ਡੈਫਾਮੇਸ਼ਨ ਹੈ ਤੇ ਲੈਟ ਇਟ ਲੈਟ ਦ ਇਨਕੁਆਇਰੀ ਹੈਪਨ। ਉਹ ਤੋਂ ਬਾਅਦ ਮਿਸਟਰ ਖੜਿਆਲ ਫਿਰ ਤਾਂ ਫਿਰ ਅਕਾਲੀ ਦਲ ਵੀ ਇਹ ਸਵਾਲ ਚੁੱਕਦਾ, ਮਜੀਠੀਆ ਦਾ ਕਿਹੜਾ ਪ੍ਰੂਫ ਹੋਇਆ? ਤੁਸੀਂ ਸਾਰੇ ਮਜੀਠੀਆ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾਉਂਦੇ ਹੋ। ਸੁਣੋ ਨੰਬਰ 1, ਅਸੀਂ ਤਾਂ ਸ਼ੋਰ ਕੀਤਾ ਨਾ ਕਿ ਪ੍ਰਾਇਮਾ ਫੇਸੀ ਐਵੀਡੈਂਸ ਮਿਲੇ। ਫਿਰ ਉਹ ਵੀ ਰਿਸੈਂਟ ਹੈ। ਇੱਕ ਮਿੰਟ ਵਨੀਤ ਵਰਮਾ ਇੱਕ ਮਿੰਟ, ਤੁਸੀਂ ਤਾਂ ਮਾਫੀ ਮੰਗ ਚੁੱਕੇ ਹੋ ਨਾ, ਇੱਕ ਮਿੰਟ ਰੁਕੋ ਸਰ। ਹਾਂ ਮਿਸਟਰ ਖੜਿਆਲ, ਹੁਣ ਆਫੀਸਰਸ ਨੇ ਔਨ ਸਟੇਟਮੈਂਟ ਬਿਆਨ ਦਿੱਤਾ ਕਿ ਆਹ ਚੀਜ਼ ਹੋਈ, ਆਹ ਚੀਜ਼ ਹੋਈ ਚੰਨੀ ਸਾਹਿਬ ਦੇ ਨੈਫਿਊ ਖਿਲਾਫ, ਪ੍ਰਾਇਮਾ ਫੇਸੀ ਐਵੀਡੈਂਸ ਵੀ ਨਹੀਂ, ਕਿਸੇ ਆਫੀਸਰ ਨੇ ਕਨਫਰਮ ਨਹੀਂ ਕੀਤਾ ਪੈਸੇ ਮਿਲੇ। ਦੂਜਾ ਇਹਨਾਂ ਨੂੰ ਬਸ ਇੱਕ ਚੀਜ਼ ਦੱਸਣਾ ਚਾਹੁੰਦਾ, ਚੱਡਾ ਸਾਹਿਬ ਦੀ ਗੱਲ ਕਰਦੇ ਆ, ਚੱਡਾ ਸਾਹਿਬ ਵਾਲਾ ਸਿਨੈਰੀਓ ਇਰਰੇਲੇਵੈਂਟ ਹੈ। ਜਿੱਥੇ ਲਾਈਵ ਕੀਤਾ, ਪਹਿਲੀ ਗੱਲ ਤਾਂ ਉਹ ਕੁਐਸਚਨ ਚ ਨਹੀਂ ਹੈ ਉਹ ਏਰੀਆ ਜਿਹੜਾ, ਦੂਜਾ ਜਿਹੜਾ ਉਹ ਏਰੀਆ ਸੀਗਾ, ਜੇ ਸੋ ਕਾਲਡ ਗਲਤ ਹੋ ਰਿਹਾ ਸੀ ਉੱਥੇ ਕੁਛ, ਇਹਨਾਂ ਨੇ ਪਬਲਿਕ ਇੰਟਰਸਟ ਲਿਟੀਗੇਸ਼ਨ PIL ਕਿਉਂ ਨਹੀਂ ਫਾਈਲ ਕੀਤੀ ਬਈ? ਉਹਦਾ ਹੋਇਆ ਕਿ ਤੁਸੀਂ ਫਾਲੋ ਅਪ ਕਿਉਂ ਨਹੀਂ ਕਰਦੇ? ਇੱਥੋਂ ਤਾਂ ਤੁਸੀਂ ਆਪ ਐਕਸਪੋਜ਼ ਹੋ ਨਾ ਡਬਲ। ਲਾਸਟ ਚੀਜ਼ ਦੇਖੋ, ਇਹ BJP ਦੀ ਤੇ ਆਮ ਆਦਮੀ ਪਾਰਟੀ ਦੀ ਮੂਰਖਤਾ ਹੈ ਜੋ ਉਹਨਾਂ ਨੂੰ ਲੱਗਦਾ ਪੰਜਾਬ ਨੂੰ ਮੂਰਖ ਬਣਾ ਲੈਣਗੇ, ਪੰਜਾਬ ਦੇ ਲੋਕ ਬਿਫਿਟਿੰਗ ਰਿਪਲਾਈ ਦੇਣਗੇ ਇਲੈਕਸ਼ਨ ਦੇ ਵਕਤ ਤੇ ਆਮ ਆਦਮੀ ਪਾਰਟੀ ਦੇ BJP ਮੁਕਤ ਪੰਜਾਬ ਬਣਾ ਕੇ ਦਿਖਾਉਣਗੇ। ਚਲੋ ਕਰਨਾਲ ਸਿੰਘ ਪੀਰੋਮਤ, ਕਰਨਾਲ ਸਿੰਘ ਪੀਰੋਮਤ ਤੁਹਾਡੇ ਤੇ ਵੀ ਐਲੀਗੇਸ਼ਨ ਲਗਾ ਰਹੇ ਆ ਮਿਸਟਰ ਚੰਨੀ ਕਿ ਮਜੀਠੀ ਵਾਲਾ ਮਾਮਲਾ ਹੈ ਉਹਦਾ ਵੀ ਬਦਲਾ ਲਿਆ ਜਾ ਰਿਹਾ, ਪ੍ਰਧਾਨ ਮੰਤਰੀ ਸੁਰੱਖਿਆ ਦਾ ਮੁੱਦਾ, ਇਹ ਸਾਰੇ ਮੁੱਦੇ ਚੁੱਕੇ ਜਾ ਰਹੇ ਆ, ਅਕਾਲੀ ਦਲ ਇੰਨਾ ਹਮਲਾਵਰ ਕਿਉਂ ਹੋਇਆ ਪਿਆ ਕਿ ਅਸਤੀਫਾ ਦੇ ਦਿਓ ਚੰਨੀ ਸਾਹਿਬ? ਦੇਖੋ ਇੱਥੇ ਕੇਂਦਰੀ ਮੰਤਰੀ ਪਵਨ ਕੁਮਾਰ ਬਾਂਸਲ ਉਹਨਾਂ ਦੇ ਨਾਲ ਸੰਬੰਧਿਤ ਉਹਨਾਂ ਦਾ ਵੀ ਭਾਣਜਾ ਸੀ ਜਿਸ ਦੇ ਉੱਪਰ ਇਸ ਤਰ੍ਹਾਂ ਦਾ ਕੇਸ ਕੋਈ ਸਾਹਮਣੇ ਆਇਆ ਸੀ, ਤਾਂ ਉਹਨਾਂ ਨੂੰ ਕੇਂਦਰੀ ਬਾਜ਼ਾਰ ਦੇ ਵਿੱਚੋਂ ਅਸਤੀਫਾ ਦੇਣਾ ਪਿਆ ਸੀ। ਇਹ ਮੋਰਲ ਗਰਾਉਂਡ ਹੁੰਦੀ ਹੈ ਜਿਹਦੇ ਉੱਪਰ ਅਸਤੀਫਾ ਮੰਗਿਆ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਹੋਸ਼ੇਪਣ ਦੇ ਵਿੱਚ ਅਸਤੀਫਾ ਨਹੀਂ ਮੰਗਿਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਨੇ 111 ਦਿਨ ਦੇ ਆਪਣੇ ਕਾਰਜਕਾਲ ਦੇ ਦਰਮਿਆਨ ਹਰ ਜਗ੍ਹਾ ਇਸ ਗੱਲ ਦਾ ਢੰਡੋਰਾ ਪਿੱਟਿਆ ਕਿ ਉਹ ਸਭ ਤੋਂ ਇਮਾਨਦਾਰ, ਸਭ ਤੋਂ ਗਰੀਬ ਤੇ ਸਭ ਤੋਂ ਜਿਹੜੇ ਗ੍ਰਾਸ ਰੂਟ ਦੇ ਉੱਤੇ ਜੁੜੇ ਹੋਏ ਲੋਕਾਂ ਦੇ ਲੀਡਰ ਨੇ, ਜਦੋਂ ਉਹਨਾਂ ਨੂੰ ਇਸ ਗੱਲ ਦਾ ਅੱਜ ਸਾਹਮਣਾ ਕਰਨਾ ਪੈ ਰਿਹਾ। ਹੁਣ ਮੇਰੇ ਦੋਸਤ ਕਹਿ ਰਹੇ ਨੇ ਕਿ ਕਿਸੇ ਨੇ ਅਫੀਸ਼ਲ ਤੌਰ ਤੇ ਨਹੀਂ ਕਿਹਾ, ਅਫੀਸ਼ਲ ਤੌਰ ਤੇ ਕਹਿਣ ਤੋਂ ਪਹਿਲਾਂ ਹੀ ਤਾਂ ਕੋਈ ਅਜੇ ਪਹਿਲਾਂ 4 ਕਰੋੜ ਬਰਾਮਦ ਹੋਇਆ, ਫਿਰ 2 ਕਰੋੜ ਬਰਾਮਦ ਹੋਇਆ, ਅਜੇ ਉਹਦਾ ਉਹ ਗਿਣਤੀ ਬਿਣਤੀ ਕਰ ਰਹੇ ਹੁੰਦੇ ਤੇ ਕਿਸੇ ਹੋਰ ਟਿਕਾਣੇ ਤੋਂ ਜਾ ਕੇ ਪਠਾਨਕੋਟ ਤੋਂ ਜਾਂ ਕਿਸੇ ਹੋਰ ਤੋਂ 3 ਕਰੋੜ ਹੋਰ ਫੜੇ ਜਾਂਦੇ ਆ। ਅਜੇ ਤਾਂ ਜਿਵੇਂ ਇੱਕ ਵਾਰ ਤੁਹਾਨੂੰ ਯਾਦ ਹੋਵੇਗਾ ਰਵੀ ਸਿੱਧੂ ਦਾ ਕੇਸ ਆਇਆ ਸੀ ਸਾਹਮਣੇ, ਤਾਂ ਉਹ ਗਿਣਤੀਆਂ ਮਿਣਤੀਆਂ ਦੇ ਵਿੱਚ ਜਦੋਂ ਤੱਕ 48 ਘੰਟੇ ਲੱਗੇ ਉਹ ਸਾਰੇ ਪੈਸਿਆਂ ਨੂੰ ਗਿਣਦਿਆਂ, ਤੇ ਫਿਰ ਜਾ ਕੇ ਪਤਾ ਲੱਗਾ ਕਿ 8 ਕਰੋੜ ਕਿੰਨਾ 75 ਲੱਖ ਰੁਪਇਆ ਉਹਦੇ ਕੋਲ ਬਰਾਮਦ ਹੋਇਆ। ਸੋ ਇਹ ਗੱਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਕੋਈ ਵੀ ਵਿਅਕਤੀ ਹੁੰਦਾ ਹੈ, ਜਦੋਂ ਉਹਦੇ ਇਸ ਤਰ੍ਹਾਂ ਦੇ ਪ੍ਰੂਫ ਸਾਹਮਣੇ ਆ ਜਾਂਦੇ ਆ ਤਾਂ ਉੱਥੇ ਇੱਕ ਦੂਸਰੇ ਨੂੰ ਡਿਫੈਂਡ ਨਹੀਂ ਕਰਨਾ ਚਾਹੀਦਾ। ਉਦੋਂ ਤਾਂ ਸਿਰਫ ਤੇ ਸਿਰਫ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਆਪਣਾ ਕੁਹਾੜਾ ਜਿਹੜਾ ਚੱਲਣਾ ਹੈ ਉਹ ਤਾਂ ਚੱਲਣਾ ਹੀ ਚੱਲਣਾ, ਲੇਕਿਨ ਜਿੱਥੋਂ ਤੱਕ BJP ਦਾ ਸੰਬੰਧ ਹੈ, BJP ਨੇ ਆਪਣੀ ਇੱਕ ਪਰਸੈਪਸ਼ਨ ਇਹੋ ਜਿਹੀ ਬਣਾ ਦਿੱਤੀ
क्योंकि पछमी बंगाल दे विच जां तमिलनाडु दे विच जां अलग अलग हरियाणे दे विच भुपिंदर सिंह हुड्डा का मसला जां अलग अलग थावां दे उत्ते बिहार दे विच लालू प्रसाद यादव का मसला जां कई थावां दे होर उत्थे भावें वह बंदे सारे घोटालिया नाल इनवॉल्व सी लेकिन किसी ना किसी तरीके दे नाल एक प्रभाव यह चला गया दुनिया दे विच कि जिहड़ी ईडी ए जां सीबीआई ए जां जिहड़ियां इहो जिहियां इनवेस्टिगेशन एजेंसियां ने उन्हां नूं वरत्या जांदा ये गल दे विच कोई दो राय नहीं है। मैं इस गल नाल सहमत हाँ कि अज जदों भी कोई चाहे कोई जायज जां कोई नजायज बंदा पकड़िया जांदा तां उत्थे फिर आसानी नाल इह गल कह दित्ती जांदी है कि देखो जी ये बदलाखोरी की भावना दे नाल हो रहा है। पर सवाल यह आ उस मुख्यमंत्री दे उत्ते यह सवाल उठ रहे ने और उठा कौन रहा है उन्हां दा अपना ही प्रदेश प्रधान नवजोत सिंह सिद्धू उन्हां दीआं दो प्रैस कॉन्फ्रेंसां सुनो कल ते अज दीआं उन्हां दे विच उन्हां ने एक गल कही कि एक मुख्यमंत्री उह सी जिहड़ा बीजेपी की झोली दे विच बैठा जाके वह भी लगातार रौला पाउंदा सी कि मेरे बेटे नूं मेरे जवाई नूं ईडी परेशान कर रही है बीजेपी दे इशारे ते कर रही है। पर जिस दिन उन्होंने समझौता कर लिया बीजेपी दे नाल उस दिन तो उन्होंने सारा मसला शांत हो गया। पीरमल साहब तो तुहानूं लगदा कि मिस्टर मिस्टर चन्नी नूं बीजेपी आपदे विच शामिल करना चाहुंदी तुहानूं ओह लगदा? देखो चन्नी साहब आ भी कह रहे ने हुण चन्नी साहब नूं भी आसानी वाला इहो ही रस्ता लगदा हो सकदा कि सब तो पहला तो प्रधानमंत्री नूं ही मिलण गए सी। तुसीं इह देखो ना जदों मुख्यमंत्री बणे सी बड़ा उन्हां दे उत्ते सवाल उठे सी कि तुसीं भाई बड़ा छेती प्रधानमंत्री कोल गए हो लेकिन की इन्हां दी अंडरस्टैंडिंग होई की नहीं होई वह बाद दीआं गल्लां ने। पर श्रोमणी अकाली दल कोई बेबुनियाद बेसलैस दोष नहीं ला रहा। जे असीं इह गल अस्तीफे दी गल कहीए तां इह अस्तीफा मंगदे रहे ने दूसरिआं कोलों मनी लॉन्ड्री दे मामले कोई छापा मारिया सी पंजाब विच सर? देखो गल की है के उस वक्त कोई एक भी इस तरह का केस सामने नहीं आया। चलो के ठीक है छोटे मोटे कोई कोई गलबात सरकारां दे दरमियान कोई हो जांदी कोई वर्कर कोई लेकिन अज इन्हां कारवाई हो रही है और पैसे भी बरामद हो रहे ने। चलो मैं एक छोटा ब्रेक लूंगा ब्रेक तो वापस आवांगे वापस आके बहुत सारे सवाल करने है कि आम आदमी वाली सियासत से छापा तो नहीं मारिया है क्योंकि आम आदमी वाली एक आइडेंटिटी है पंजाब दे विच सरगर्म हो रही थी। मुख्यमंत्री चन्नी ने अरविंद केजरीवाल की इमेज नू बौना तो नहीं कर दिता सीगा तां ही हुण अरविंद केजरीवाल कहिंदे आ कि ये आम आदमी नहीं बेईमान आदमी हैगा। ये सवाल उठते पए आ ते इस उठते सवालों के विचाले जो मुख्यमंत्री ये गल कहण कि आम आदमी पार्टी तो भारतीय जनता पार्टी का समझौता तो फिर सवाल वड्डे हो जाते हैं। पर इन वड्डे सवालों के विचाले की जिहड़ा सब कुछ जांच के दायरे में है उन्हों सिर्फ सियासी खेड दस के पला तो नहीं चढ़ जा सकता। वापस आ रहे पंजाब केंद्रीय एजेंसी छापेमारी में कांग्रेस ने बदलाखोरी क्यों करा रहा? अर्शपी खड़ियाल तुम जो थोड़े जहन चाहिए अंदर तुम बोलते पे हो आम आदमी पार्टी तो बीजेपी समझौता है ये गल तो आम आदमी पार्टी कहती हूँ सब मिले हुए हैं जी तुम भी हम कहनी शुरू करती। मिस्टर खड़ियाल जो आम आदमी पार्टी करती सी उही तुसी करना शुरू करता वो आम आदमी की गल कर रही तुसी आम आदमी का चेहरा पेश करता। मिस्टर चन्नी आम आदमी है कैप्टन साहब तो राजे रहे है 50 सवाल तुसी चुकते है ये अर्शपी खड़ियाल आम आदमी की सियासत से छापा तो नहीं मारता तां तुहानूं तकलीफ हो रही है? देखो आम आदमी पार्टी आम आदमी नहीं खास आदमी पार्टी कहना चाहिए ਜਿਹੜੇ ਰੈਬਲਸ ਵੀ ਹੈ ਤੇ ਜਿਹੜੇ ਪਾਰਟੀ ਦੇ ਵਿੱਚ ਵੀ ਬੈਠੇ ਆ ਜਿੱਥੋਂ ਤੱਕ ਚੰਨੀ ਸਾਹਿਬ ਦੀ ਗੱਲ ਹੈ ਐਲੀਗੇਸ਼ਨ ਬੇਸਲੈਸ ਹੈ ਦੇਰ ਇਜ਼ ਨੋ ਬੇਸਿਸ ਟੂ ਇਟ ਨੋ ਫੈਕਟ ਟੂ ਇਟ ਇਹ ਵਾਰ-ਵਾਰ ਰਿਪੀਟ ਕਰ ਰਹੇ ਹੈ ਕਿ ਬਰਾਮਦ ਹੋਏ ਕਿਸੇ ਅਫੀਸ਼ੀਅਲ ਨੇ ਕਨਫਰਮ ਨਹੀਂ ਕੀਤਾ ਇਹ ਚੀਜ਼ ਕਹਿ ਨਹੀਂ ਸਕਦੇ ਤੁਸੀਂ। ਦੂਜੀ ਗੱਲ ਇਹ ਕਹਿ ਰਹੇ ਚੰਨੀ ਸਾਹਿਬ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਸੀ ਤੁਸੀਂ ਅਕਾਲੀ ਦਲ ਦੇ ਜਿਹੜੇ ਪ੍ਰਵਕਤਾ ਨੇ ਮੈਂ ਰਿਕੁਐਸਟ ਕਰੂੰਗਾ ਕਨਵੈਨਸ਼ਨ ਚੱਕ ਕੇ ਦੇਖ ਲਓ ਜਦੋਂ ਸੁਖਬੀਰ ਜੀ ਸੀਐਮ ਬਣੇ ਸੀ ਵੱਡੇਵਾਲ ਸਾਹਿਬ ਸੀਐਮ ਬਣੇ ਸੀ ਉਹ ਵੀ ਜਾ ਕੇ ਪੀਐਮ ਨੂੰ ਮਿਲ ਕੇ ਆਏ ਸੀ ਬਿਕੋਜ਼ ਇਹ ਕਨਵੈਨਸ਼ਨ ਹੁੰਦੀ ਹੈ ਜਦੋਂ ਸੀਐਮ ਸਹੁੰ ਚੱਕਦਾ ਉਹ ਤੋਂ ਬਾਅਦ
ਦੂਜਾ ਇਹ ਹੈ ਕਿ ਇਹ ਕਹਿ ਰਿਹਾ ਕਿ ਇਨਕੁਆਇਰੀ ਹੋ ਗਈ ਤੁਹਾਡੇ ਖਿਲਾਫ, ਤੁਸੀਂ ਕੁਇਟ ਕਰੋ, ਪਦ ਛੱਡ ਦਿਓ। ਮਜੀਠੀਆ ਸਾਹਿਬ ਨੇ ਆਪਣਾ ਐਮਐਲਏਸ਼ਿਪ ਛੱਡੀ, ਸੁਖਬੀਰ ਬਾਦਲ ਸਾਹਿਬ ਡੂਅਲ ਕਨਸਟੀਟਿਊਸ਼ਨ ਦੇ ਕੇਸ ਦੇ ਵਿੱਚ ਬੇਲ ਦੇ ਨੇ, ਸੁਖਬੀਰ ਬਾਦਲ ਸਾਹਿਬ ਫੋਰਜਰੀ ਕੇਸ ਦੇ ਵਿੱਚ ਬੇਲ ਤੇ ਨੇ, ਸਿਕਿਓਰ ਆਪਣਾ ਬੇਲ ਬੌਂਡਸ ਭਰ ਕੇ ਆਇਆ ਹਾਲ ਹੀ ਦੇ ਵਿੱਚ, ਤੇ ਉਹਨਾਂ ਨੇ ਆਪਣਾ ਛੱਡੀ ਕਿਉਂ ਨੀ ਐਸਡੀ ਦੀ ਪ੍ਰੈਜ਼ੀਡੈਂਟਸ਼ਿਪ ਛੱਡੀ ਕਿਉਂ ਨੀ ਐਮਐਲਏਸ਼ਿਪ? ਜਾਂ ਤਾਂ ਪਹਿਲਾਂ ਉਹਨਾਂ ਨੂੰ ਛਡਾਓ, ਉਹ ਤੋਂ ਬਾਅਦ ਸਾਡੀ ਗੱਲ ਕਰੋ। ਮੈਂ ਇੱਕ ਸਿੰਪਲ ਚੀਜ਼ ਦੱਸਦਾ, ਈਡੀ ਨੂੰ ਆਰਮ ਟਵਿਸਟ ਕਰਨ ਲਈ ਬੀਜੇਪੀ ਵਰਤਦੀ ਹੈ। ਮੈਂ ਪੈਟਰਨ ਦੱਸਦਾ, ਮੈਂ ਟਾਈਮਿੰਗ ਦੱਸਦੀ, ਲੋਕ ਡੌਟਸ ਨੂੰ ਕਨੈਕਟ ਕਰ ਸਕਦੇ, ਮੂਰਖ ਨਹੀਂ ਹੈਗੇ, ਮੂਰਖ ਸਮਝਣਾ ਮੂਰਖਤਾ ਇਹਨਾਂ ਦੀ ਹੈ। ਲੇਕਿਨ ਵਨ ਵੈਰੀ ਸਿੰਪਲ ਥਿੰਗ, ਜਦੋਂ ਐਫ ਆਈ ਆਰ ਦੇ ਵਿੱਚ ਨਾਮ ਹੀ ਨੀ ਰਿਲੇਟਿਵ ਦਾ, ਦੂਜੀ ਐਫ ਆਈ ਆਰ ਜਿੱਤੇ ਪਹਿਲੀ ਤਾਂ ਦੇਖੋ ਹੋਈ ਮਾਰਚ 7, 2018 ਨੂੰ, ਉਦੋਂ ਬਾਅਦ ਇਹਨਾਂ ਨੇ 2021 ਦੇ ਵਿੱਚ ਇੱਕ ਹੋਰ ਕੀਤੀ ECIR, ਉਹਦੇ ਵਿੱਚ ਵੀ ਨਾਮ ਨਹੀਂ ਹੈਗਾ, ਤੇ ਕਿੱਥੋਂ ਕਨੈਕਸ਼ਨ ਬਣਾ ਰਹੇ ਹੈ? ਮੈਨੂੰ ਸਮਝ ਨਹੀਂ ਆ ਰਿਹਾ। ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ? ਇੱਕ ਮਿੰਟ ਮਿਸਟਰ ਖੜਿਆਲ, ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ? ਨਵੀਂ ਐਫ ਆਈ ਆਰ ਤਾਂ ਆਬਵੀਅਸਲੀ ਦਰਜ ਕੀਤੀ ਜਾ ਸਕਦੀ ਹੈ। ਹਾਂ ਤੇ ਫਿਰ ਮਜੀਠੀਆ ਤੇ ਵੀ ਕੀਤੀ ਸੀ ਨਾ ਨਵੀਂ ਐਫ ਆਈ ਆਰ, ਥਾਣਾ ਬਦਲ ਲਿਆ ਸੀਗਾ, ਇਹ ਚ ਵੀ ਹੋ ਸਕਦੀ ਹੈ ਨਾ? ਹਾਂ ਮੇਰਾ ਜਵਾਬ ਤਾਂ, ਹਾਂ ਬੋਲੋ ਬੋਲੋ ਬੋਲੋ। ਮੈਂ ਤੁਹਾਨੂੰ ਕਹਿ ਰਿਹਾ ਨੰਬਰ 1, ਚੰਨੀ ਸਾਹਿਬ ਉਦੋਂ ਨਾਲ ਦਾ ਸੀਐਮ ਸੀਗੇ 2018 ਦੇ ਵਿੱਚ, ਇਹ ਸੀਐਮ ਨੂੰ ਪੰਜਾਬ ਨੂੰ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਜਿੱਥੋਂ ਤੱਕ ਐਫ ਆਈ ਆਰ ਦੀ ਗੱਲ ਹੈ, ਮੈਂ ਤੁਹਾਨੂੰ ਸਿੰਪਲ ਚੀਜ਼ ਦੱਸੀ ਕਿ ਨਾਮ ਨਾ ਪਹਿਲੀ ਐਫ ਆਈ ਆਰ ਸੀਗਾ, ਨਾ ਜਿਹੜੀ ECIR ਕੀਤੀ ਹੈ ਜ਼ੋਨਲ ਆਫਿਸ ਦੇ ਵਿੱਚ ਜਲੰਧਰ ਦੇ ਵਿੱਚ, ਉਹਦੇ ਵਿੱਚ ਹੈ। ਪਰ ਫੈਕਟ ਆਫ ਦ ਮੈਟਰ ਇਹ ਹੈ ਕਿ ਹਜੇ ਤੱਕ ਵੀ ਕੁਛ ਨਹੀਂ ਮਿਲਿਆ ਰਿਲੇਟਿਵ ਤੋਂ, ਤੇ ਜੇ ਮਿਲਿਆ ਤਾਂ ਮੈਨੂੰ ED ਅਫੀਸ਼ੀਅਲ ਦੱਸ ਦੇਣ। ਚਲੋ ਕਰਨਾਲ ਸਬੀਰ ਅਹਿਮਦ, ਤੁਹਾਨੂੰ ਲੱਗਦਾ ਕਿ PM ਸਿਕਿਉਰਿਟੀ ਬ੍ਰੀਚ ਨਾਲ ਇਹ ਮਾਮਲਾ ਜੁੜਿਆ ਹੋਇਆ, ਜਿਵੇਂ ਮਿਸਟਰ ਚੰਨੀ ਕਹਿ ਰਹੇ ਬਦਲਾ ਖੋਰੀ ਹੈ? ਦੇਖੋ ਜਿਹੜਾ PM ਸਿਕਿਉਰਿਟੀ ਦਾ ਮਸਲਾ ਹੈ, ਉਹ ਦੇਖੋ ਇੱਥੇ ਜਿਸ ਢੰਗ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ, ਉੱਥੇ ਜ਼ਰੂਰ BJP ਨੇ ਇੱਕ ਆਪਣਾ ਪ੍ਰੋਪੋਗੰਡਾ ਜਿਹੜਾ ਉਹ ਹਮੇਸ਼ਾ ਵਰਤਦੀ ਹੈ, ਉਹਨਾਂ ਨੇ ਇੱਥੇ ਵਰਤਿਆ। ਤੁਹਾਨੂੰ ਮੈਂ ਯਾਦ ਕਰਾਉਣਾ ਚਾਹਾਂਗਾ ਕਿ VP ਸਿੰਘ ਜਦੋਂ ਪ੍ਰਧਾਨ ਮੰਤਰੀ ਬਣੇ ਸੀ, ਸਭ ਤੋਂ ਡੇਂਜਰ ਸਮਾਂ ਉਹ ਸੀ, ਤੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਸੀ, ਤੇ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਓਪਨ ਜੀਪ ਦੇ ਵਿੱਚ ਉਹਨਾਂ ਨੇ ਕਈ ਘੰਟੇ ਜਿਹੜੀ ਯਾਤਰਾ ਕੀਤੀ ਸੀ। ਉਸ ਵਕਤ ਪ੍ਰਧਾਨ ਮੰਤਰੀ ਨੇ ਗੱਲ ਕਹੀ ਸੀ ਕਿ ਅਸੀਂ ਕਨੈਕਟੀਵਿਟੀ ਜਿਹੜੀ ਆਪਣੀ ਹੈ ਆਪਣੇ ਲੋਕਾਂ ਦੇ ਨਾਲ, ਉਹ ਕਦੀ ਤੋੜਨਾ ਨਹੀਂ ਚਾਹੁੰਦੇ। ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਮੈਂ ਆਮ ਲੋਕਾਂ ਦਾ ਪ੍ਰਧਾਨ ਮੰਤਰੀ ਬਣਿਆ, ਤੇ ਤੁਸੀਂ ਦੇਖੋ ਕਿ ਜਿਹੜੇ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹ ਜਿਸ ਢੰਗ ਦੇ ਨਾਲ 12 ਮਿੰਟ ਜਾਂ 10 ਮਿੰਟ ਉਹਨਾਂ ਨੂੰ ਰੁਕਣਾ ਪਿਆ, ਤੇ ਉਹ ਅਭਿਨੰਦਨ ਦੇ ਵਿੱਚ ਉਹਨਾਂ ਦੇ ਆਪਣੇ ਵਰਕਰ ਹੀ ਉੱਥੇ ਨਾਅਰੇ ਲਾ ਰਹੇ ਨੇ, ਔਰ ਉਹ ਹੀ ਉਹਨਾਂ ਨੂੰ ਝੰਡੇ ਸਵਾਗਤ ਦੇ ਦਿਖਾ ਰਹੇ ਨੇ, ਜਿਹੜੇ ਕਿ ਸਾਰੀ ਦੁਨੀਆ ਨੇ ਦੇਖੇ ਆ। ਤੇ ਫਿਰ ਪ੍ਰੋਪੋਗੰਡਾ ਇਹ ਕਰਨਾ, ਤੁਹਾਡੇ ਲੀਡਰ ਬਿਕਰਮ ਸਿੰਘ ਮਜੀਠੀਆ ਦੀ ਪ੍ਰੈਸ ਕਾਨਫਰੰਸ ਸੁਣੀ ਨਾ ਤੁਸੀਂ ਸਰ, ਉਹ ਤਾਂ ਕਹਿੰਦੇ ਸੀ PM ਦੀ ਜਾਨ ਨੂੰ ਖਤਰਾ ਸੀਗਾ। ਮੈਨੂੰ ਲੱਗਦਾ ਤੁਹਾਡੇ ਸਟੈਂਡ ਵਿੱਚ ਹੀ ਫਰਕ ਪੈ ਗਿਆ ਲੱਗਦਾ। ਦੇਖੋ ਜੇ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਹੇ ਨੇ, ਪ੍ਰਧਾਨ ਮੰਤਰੀ ਕਿਸੇ ਇੱਕ ਸਟੇਟ ਦੇ ਨਹੀਂ ਗੇ, ਉਹ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੇ ਉਹ ਇਹ ਗੱਲ ਕਹਿ ਰਹੇ ਨੇ, ਅਸੀਂ ਤਾਂ ਇਹੋ ਗੱਲ ਕਹਿ ਰਹੇ ਹਾਂ ਕਿ ਇਹਨੂੰ ਬਾਅਦ ਦੇ ਵਿੱਚ ਇੱਕ ਪ੍ਰੋਪੋਗੰਡੇ ਦੇ ਤੌਰ ਦੇ ਉੱਤੇ ਕਾਂਗਰਸ ਨੇ ਹੀ ਉਸ ਨੂੰ ਇਹੋ ਜਿਹੀ ਹਵਾ ਦਿੱਤੀ ਬਾਅਦ ਦੇ ਵਿੱਚ ਕਿ ਇਹ ਆਪਣੀ ਰਾਜਨੀਤੀ ਕਰਦੇ ਰਹੇ, ਉਹ ਆਪਣੀ ਰਾਜਨੀਤੀ ਕਰਦੇ ਰਹੇ, ਜਿਸ ਦਾ ਨੁਕਸਾਨ ਕੀ ਹੋਇਆ, ਨੁਕਸਾਨ ਜਿਹੜਾ ਸਾਡਾ ਇਮੇਜ ਜਿਹੜਾ ਪੰਜਾਬੀਆਂ ਦਾ ਜਾਂ ਸਹੀਕ ਪ੍ਰੋਪਰ ਇੱਕ ਕਮਿਊਨਿਟੀ ਦਾ, ਉਹਦੇ ਉੱਤੇ ਪ੍ਰਸ਼ਨ ਚਿੰਨ ਲਾਉਣ ਦੀ ਕੋਸ਼ਿਸ਼। ਚਲੋ ਠੀਕ। ਵਨੀਤ ਵਰਮਾ, ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ? ਜੀ ਆ ਰਹੀ ਹੈ ਜੀ। ਹਾਂ ਵਨੀਤ ਵਰਮਾ, ਇੱਕ ਜਿਹੜਾ ਮਿਸਟਰ ਚੰਨੀ ਨੇ ਇਲਜ਼ਾਮ ਲਾਇਆ ਆਪ ਤੇ BJP ਸਮਝੌਤਾ, ਇਹਨਾਂ ਤੇ ਕਮੈਂਟ ਨਹੀਂ ਆ ਰਿਹਾ ਤੁਹਾਡਾ? ਮੈਂ ਅਗਰ ਤੁਸੀਂ ਮੈਨੂੰ ਅਲਾਓ ਕਰੋ ਕਿ ਜੀ ਮੈਂ ਪਹਿਲਾਂ ਖਟਿਆਲ ਸਾਹਿਬ ਦੀ ਇੱਕ ਦੋ ਗੱਲਾਂ ਦਾ ਅਗਰ ਤੁਸੀਂ ਕਹੋ ਮੈਂ ਜਵਾਬ ਦੇ ਸਕਦਾ ਜੀ? ਨਹੀਂ ਨਹੀਂ, ਪਹਿਲਾਂ ਆਪਾਂ ਜਵਾਬ ਦੇ ਦਈਏ, ਖਟਿਆਲ ਸਾਹਿਬ ਕੋਲੇ ਬਾਅਦ ਚੱਲ ਜਾਵਾਂ, ਕੋਈ ਗੱਲ ਨਹੀਂ। ਹਾਂਜੀ, ਤੁਸੀਂ ਕੀ ਪੁੱਛ ਰਹੇ ਹੋ? ਕਿਵੇਂ ਜੀ? ਮਿਸਟਰ ਚੰਨੀ ਕਹਿ ਰਹੇ ਆਪ ਤੇ BJP ਸਮਝੌਤਾ। ਦੇਖੋ ਇੱਦਾਂ ਹੈ ਵੀ ਕੋਈ ਇਹ ਚ ਰਿਲੇਵੈਂਟ ਗੱਲ ਹੈ ਨੀ ਨਾ ਇਸ ਗੱਲ ਦਾ। ਦੇਖੋ ਅਸੀਂ ਕੀ ਜਵਾਬ ਦਈਏ ਵੀ ਚੰਨੀ ਸਾਹਿਬ ਤੇ ਜਦੋਂ ਆਪਦੇ ਰਿਲੇਟਿਵਸ ਕੋਲ ਕੈਸ਼ ਬਰਾਮਦ ਹੋਣ ਲੱਗ ਗਿਆ,
और जेडे चन्नी साहब कहते आम आदमी की गल करते हैं, देखो आम आदमी तो अपने कामों नाल बनता है, आम आदमी साढ़े की ईडी की जो रेड पैंती है साढ़े को 10 मफरल फड़ती है ईडी, इन्होंने रिश्तेदारों को हजे तक कैश पता नहीं किन्ना निकल रहा किन्ना नहीं, ईडी तो हजे मैं लगता दूजा दिन भी हो गया उन्होंने तो कैश नहीं इन्हों का काउंट कर होंगे। सैकेंड मैं कटियाल साहब साढ़े बड़े अजीज मेरे दोस्त भी ने कहते भी शायद तुम ये कह रहे हो तो ये थोड़े डेफेमेशन का केस पैसा, मैं कटियाल साहब में गल कहना चाहना, कटियाल साहब जे असी इरेलीवेंट गल कर रहे हैं या उत्थे कोई बरामद नहीं हो रहा तो थोड़े वाले सीएम साहब नू आके इड्डी प्रेस कॉन्फ्रेंस करने की लोड़ है, ऑलरेडी की लोड़ है, जो उत्थे कोई बरामद ही नहीं हो रहा तो तुसी आराम नाल बैठो करे तुसी ना इहनू ईडी ने बैंडेटा करी जांदे। दूसरी गल मैं थोड़े चैनल से केपी जी इन्होंने होर गल कहना चाहना, हाँ जे कल नू ऑफिशियल कोर्ट आ जाता है क्या फिर कटियाल साहब थोड़े सीएम साहब इस्तीफा देंगे भी हाँ आ बरामदगी का जो ईडी कल थोड़ा नोट भेज दें भी आह इन्ने पैसे उत्थे बरामद हो रहे तुम कहने अज तक हो नहीं रहे जी ऑफिशियल कोर्ट नहीं गा बेसलैस गल कर रहे हैं तो उदो कटियाल साहब फिर थोड़ी पार्टी की एक्शन लेगी जी। चलो मैं एक छोटा ब्रेक लगे वापस आ रहा, मैं सवाल ले लूंगा, मैं छोटा ब्रेक ले लवा, बदला तो बदनामी वाले इल्जामों कि दम हैगा उस पर चर्चा हो रही है, पर जनता मनफी है, वोटर मनफी है, उन्होंने रेता इन्ने साल महंगा क्यों मिलता रहा, पंजाब का खजाना क्यों लुटिया गया, उनके लिए जिम्मेवार कौन है, किहड़ियां सरकारां जिम्मेवार है, किहड़े लीडर जिम्मेवार है, किहड़ा सियासी कनैक्शन सीगा, हुण सिर्फ सीएम दे आले दुआले सब कुछ घूमता पिया, तुहाडी कितें कोई गल नहीं हैगी, आम आदमी पार्टी बीजेपी अकाली दल एक दूजे ते वार पलटवार विच लगे हुए है, तुहाडी कितें कोई गल नहीं हैगी, तुहाडा कोई मुद्दा नहीं हैगा। वापस आ रहे पंजाब च केंद्रीय एजेंसी छापेमारी नूं कांग्रेस ने बदलाखोरी क्यों करा रहा, मिस्टर खड़ियाल मिस्टर चन्नी इस्तीफा दे देंगे जे ऑफिशियल सब कुछ सामने आ गया, आम आदमी पार्टी का सवाल है मिस्टर खड़ियाल। नंबर एक अपना फॉर द सेक ऑफ आर्गुमेंट्स पहला तो मैं इन्हां नूं जवाब दिंदा कि बट बिफोर दैट इट्स वेरी इंपॉर्टेंट कि फैक्ट जनता नूं पता होना चाहिए, नो ईडी ऑफिशियल नो पुलिस ऑफिसर हैज कंफर्मड कि पैसे रिकवर हुए नेफ्यू तो, नंबर एक। नंबर दो FIR ਦੇ ਵਿੱਚ ਨਾਮ ਨਹੀਂ, ਮਾਰਚ 2018 ECIR ਦੇ ਵਿੱਚ ਨਾਮ ਨਹੀਂ ਜਿਹੜੀ ਲਾਸਟ ਸਾਲ ਹੋਈ ਹੈ ਨੈਫਿਊ ਸਾਹਿਬ ਦਾ। ਤੀਜਾ ਫੋਰ ਦ ਸੇਕ ਆਫ ਆਰਗੂਮੈਂਟਸ ਜਿਵੇਂ ਮਜੀਠੀਆ ਸਾਹਿਬ ਦੇ ਖਿਲਾਫ FIR ਹੋਈ ਕੇਪੀ ਜੀ ਬੜਾ ਇੰਪੋਰਟੈਂਟ ਹੈ ਤਾਂ ਹਰਪ੍ਰੀਤ ਸਿੱਧੂ ਉਹਨਾਂ ਦੇ ਰਿਸ਼ਤੇਦਾਰ ਨੇ ਮਿਸਟਰ ਹਰਪ੍ਰੀਤ ਸਿੱਧੂ ਨੇ ਨਹੀਂ ਅਕਿਊਜ਼ ਤੁਸੀਂ ਕਰ ਸਕਦੇ, ਇਹ ਚੀਜ਼ ਨੂੰ ਪਹਿਲਾਂ ਸਮਝ ਲਓ। ਮਜੀਠੀਆ ਸਾਹਿਬ ਦੇ ਰਿਸ਼ਤੇਦਾਰ ਨੇ ਹਰਪ੍ਰੀਤ ਸਿੱਧੂ ਉਹਨਾਂ ਨੇ ਆਪ ਕਿਹਾ ਸਟ੍ਰੇਨ ਰਿਲੇਸ਼ਨਸ ਹੈ, ਇੱਕ ਰਿਸ਼ਤੇਦਾਰ ਜੇ ਮਜੀਠੀਆ ਸਾਹਿਬ ਨੇ ਕੁਝ ਕੀਤਾ ਵੀ ਸੀਗਾ ਜਾਂ ਕੀਤਾ ਨਹੀਂ ਜੋ ਵਟ ਐਵਰ ਯੂ ਵਾਂਟ ਟੂ ਥਿੰਕ You cannot blame Harpreet Sidhu for that. A samjho. Dooja, image denting karan di koshish karde hai BJP wale. Ek pattern main tuhanu dikhaya hai. Char example dete hai, char. Vadde vadde aur sare opposition de hai. Kise BJP leader de khilaf aaj tak kidi piche lagi nahi. Halanki jehde jinna de piche sige je BJP ja ke unna de piche hat gayi. Par dekha cheez relative nu target karde hai. Relative nu target karde hai before election, after election. Khadiyal saab एक मैंने थोड़ा जहा लॉजिकली दस दो तुसी, जे हुण इह जांच रोक दित्ती जांदी है सरकार बनदी है जिहदी मर्जी बने इलैक्शन तो बाद कि उस तो बाद जांच होनी चाहिए इस मामले की, जो मिस्टर चन्नी का भांजा उन्हें शिकंजा कसा जाना चाहिए, उस तो बाद बरी हुंदा जो मर्जी होवे कार्रवाई होनी चाहिए है, जांच होनी चाहिए है, कांग्रेस दा उन ते टेक की है जां सिर्फ तुसी कहने इलैक्शन तक रोक दिता जाए असीं उस तो बाद निपट लांगे, इदा कहना चाहुंदे हो? मैं कहना है कि सुप्रीम कोर्ट कॉग्निजेंस ले लेगी बीजेपी का पैटर्न देखे, हिस्ट्री देखे कि किवें इलेक्शन ऑपोजिशन पार्टीज दे रिलेटिव्स नूं टारगेट करदी है ते सारे रिलेटिव्स नूं बाद च इलेक्शन तों पहले छड्ड दिंदी है, पर फैक्ट द मैटर है कि आम आदमी पार्टी दी आदत है पहले एलीगेशन लाउणा अक्यूज करना जिवें उत्थे कर रहे सीगे रोपड़ दे विच अपना चमकौर साहब कह रहे हैं ते उस तों बाद माफी मंग लेना जिवें केजरीवाल साहब तों मंगी सी, इन्हां दे तां इन्ने पैर नहीं है कि इह पहला तेरे भी मजीद निकलना कुछ चन्नी साहब नेफ्यू क्लीन है, नथिंग हैज बीन डन, कोई गलत चीज नहीं हुई, बदलाखोरी ना कारवाई हुई है, बदलाखोरी जां इदां दे आम आदमी दा मिलन दी गल करके पंजाब दे लोकां नूं गुमराह नहीं कर सकते,
परिवार के खिलाफ जो ईडी के केस है उन्होंने भी कार्रवाई की जाए वो इंडिपेंडेंट एजेंसी है तुम कह रहे हो डिमांड कर सकते हो तुम या नहीं वसीम राजा ਕੀਤੀ ਜੀ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਜੇ ਕੈਪਟਨ ਅਮਰਿੰਦਰ ਸਿੰਘ ਦੀ ਦੇ ਪਰਿਵਾਰ ਦੇ ਲੋਕ ਜਾਂ ਕੋਈ ਵੀ ਭਾਵੇਂ ਬੀਜੇਪੀ ਦਾ ਵਰਕਰ ਹੋਵੇ ਭਾਵੇਂ ਕੋਈ ਵੀ ਵਿਅਕਤੀ ਹੋਵੇ ਜੇ ਉਹਦੇ ਤੇ ਈਡੀ ਦਾ ਕੇਸ ਚੱਲ ਰਿਹਾ ਕਾਰਵਾਈ ਹੋ ਰਹੀ ਜੇ ਉਹ ਗੁਨਾਹਗਾਰ ਹੋਣਗੇ ਤਾਂ ਪਕਸ਼ੇ ਨਹੀਂ ਜਾਣਗੇ ਜੇ ਇਹਨਾਂ ਦੇ ਕੋਲ ਬਰਾਮਦਗੀਆਂ ਹੋ ਰਹੀਆਂ ਤੁਸੀਂ ਡਿਮਾਂਡ ਕਰ ਸਕਦੇ ਹੋ ਵਸੀਮ ਰਾਜਾ ਤੁਸੀਂ ਡਿਮਾਂਡ ਕਰ ਸਕਦੇ ਹੋ ਫਿਰ ਤੁਸੀਂ ਡਿਮਾਂਡ ਵਸੀਮ ਰਾਜਾ ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਕਿ ਤੁਸੀਂ ਇੱਕ ਇਹੋ ਜਿਹੀ ਪਰਸੈਪਸ਼ਨ ਬਿਲਟ ਅਪ ਕਰਤੀ ਹੈ ਉਹ ਐਲੀਗੇਸ਼ਨ ਪਾਸੇ ਹੋ ਜਾਣਗੇ ਤੁਸੀਂ ਡਿਮਾਂਡ ਕਰ ਦਿਓ ਨਾ ਓਪਨਲੀ ਇੱਕ ਪ੍ਰੈਸ ਰਿਲੀਜ਼ ਜੋ ਵੀ ਭਾਈ ਜਿਨ੍ਹਾਂ ਜਿਨ੍ਹਾਂ ਤੇ ਈਡੀ ਦੇ ਕੇਸ ਹੈਗੇ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੈ ਚਾਹੇ ਉਹ ਬਾਦਲ ਪਰਿਵਾਰ ਹੈ ਚਾਹੇ ਕੋਈ ਹੋਰ ਵੱਡਾ ਪਰਿਵਾਰ ਹੈ ਚਾਹੇ ਉਹ ਪੰਜਾਬ 'ਚ ਬੈਠਾ ਚਾਹੇ ਗੁਜਰਾਤ 'ਚ ਬੈਠਾ ਚਾਹੇ ਉਹ ਕਿਤੇ ਹੋਰ ਬੈਠਾ ਹੋਵੇ ਇਹੋ ਜਿਹੀ ਡਿਮਾਂਡ ਕਰ ਦਿਓ ਇੱਕ ਆਪੇ ਭੁਗਤ ਲੈਣਗੇ ਜਿਨ੍ਹਾਂ ਤੇ ਕੇਸ ਹੋਣਗੇ ਆਪੇ ਸਾਹਮਣੇ ਆ ਜਾਣਗੇ ਉਹ ਜਵਾਬ ਦੇਣਗੇ ਫਿਰ ਵਸੀਮ ਰਾਜਾ ਦੇਖੋ ਇਹਦੇ 'ਚ ईडी की जी कारवाई है ईडी तुम आप पता ईडी इंडिपेंडेंट बॉडी है जे वो कारवाई करती है इन इलेक्शन ना, ना जोड़िया जाए जे इन्होंने आप मंत्री जेड़े एलीगेशन लाते हैं इन्होंने प्रधान जेड़े एलीगेशन ला रहे रोज प्रेस कॉन्फ्रेंस कर रहे हैं उस गल क्यों नहीं देख रहे हो जे उन्होंने प्रेस कॉन्फ्रेंस करके ईडी ने कारवाई की शिकंजा कसिया कसिया जे बरामदगियां हुई चलो वसीम राजा करनाल सरबीर अहमद मिस्टर चन्नी ते शिकंजा कसया जा रहा मिस्टर चन्नी के भांजे कसया जा रहा मैं उन्होंने वकील नहीं है करनाल सरबीर अहमद पर मैं थोड़े तो एक चीज़ जरूर समझ चाहना अकाली दल कैप्टन अमरिंदर सिंह के खिलाफ क्यों नहीं बोलता पे एक भी शब्द तुहानू लगता है कि कैप्टन अमरिंदर सिंह दो धोते है साफ गोई है उन्होंने कोई सवाल नहीं है तुम भी ना सवाल चुको क्यों नहीं बोल रहा असि तो ये गल कह रहे हैं श्रोमणी अकाली दल का बड़ा स्पष्ट स्टैंड है कि जेड़ा ये माइनिंग का मसला है ड्रग का मसला है जेड़े होर मसले है इनके एक बहुत वड्डी साजिश जिहड़ी है वो हुण नंगी हो रही है ये जेड़े बंदे खुद आप इनवॉल्व सन वो दूजियां दे उत्ते दोष ला के ते अपने आप नूं बचाउणा चाहुंदे सी हुण इलैक्शन दे विच एक करंट इशू बनेगा और मेन मुद्दा बनेगा और इहदे उत्ते लगातार फोकस रहना पवेगा ताकि लोग जिहड़े आ उह सच्चाई दे बिल्कुल नेड़े पहुंच चुके ने उहनां नूं असीं तां पहले यकीन दिवाउंदे रहे हां कि श्रोमणी अकाली दल इहो जिहियां जिहड़ियां अलामतां ने उहनां नूं खत्म करना चाहुंदा सी लेकिन जिहड़े लोग विधानसभा दे अंदर ते बाहर रौला पाउंदे सन अज उहनां दे उत्ते तुसीं देखो राणा गुरजीत सिंह दे उत्ते दोष असीं थोड़ा लाए सी उन्होंने उपर जे इन्हों की अपनी पार्टी ने दोष लाए अज भी नवजोत सिंह सिद्धू ने और उन्होंने तीन एम एल ए ने नवतेज सिंह चीमा ने और जलंधर तो दो एम एल ए ने उन्होंने बकायदा मंग की है कि यहोजे भ्रिष्ट मंत्रियों के करके साड़ी कांग्रेस जिहड़ी है वह बदनाम हो रही है ते इस करके कांग्रेस के अंदर कैप्टन अमरिंदर सिंह ने 37 बंदियों की लिस्ट बकायदा दी। चलो पीरम साहब ਤੁਹਾਨੂੰ ਇਹ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਸਭ ਕੁਝ ਹੋਇਆ ਹਾਂਜੀ ਤੁਹਾਨੂੰ ਇਹ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਸਭ ਕੁਝ ਹੋਇਆ ਇਉਂ ਲੱਗਦਾ ਤੁਹਾਨੂੰ ਦੇਖੋ ਉਹ ਘਰ ਦੇ ਭੇਤੀ ਨੇ ਉਹਨਾਂ ਨੂੰ ਸਾਰਾ ਪਤਾ ਹੈ ਔਰ ਉਹਨਾਂ ਨੇ ਪਬਲਿਕਲੀ ਇਹ ਗੱਲ ਕਹੀ ਸਾਡੇ ਕਹਿਣ ਦੇ ਵੱਲ ਕੋਈ ਜ਼ਰੂਰਤ ਹੀ ਨਹੀਂ ਗੀ ਉਹ ਪਬਲਿਕਲੀ ਉਹਨਾਂ ਨੇ ਕਿਹਾ ਕਿ ਮੇਰੇ ਜਿਹੜੇ ਐਮ ਐਲ ਏ ਨੇ ਉਹ ਤਾਂ ਗਰਾਂਟਾਂ ਵੀ ਖਾ ਗਏ ਨੇ ਚਲੋ ਔਰ ਮੈਂ ਜੇ ਡਿਵੈਲਪਮੈਂਟ ਲਈ ਪੈਸੇ ਦਿੱਤੇ ਆ ਉਹਨਾਂ ਦਾ ਹਿਸਾਬ ਨਹੀਂ ਉਹ ਦੇ ਰਹੇ ਬਕਾਇਦਾ ਇਸ਼ਤਿਹਾਰ ਲਾ ਲਾ ਕੇ ਉਹ ਦੱਸਦੇ ਰਹੇ ਨੇ ਠੀਕ ਹੈ ਫਨੀਤ ਵਰਮਾ प्रेशर पाने की कोशिश है आम आदमी पार्टी या नहीं देखो साडा यही कोट है भी कोई भी गिल्टी आ देखो कांग्रेस ने इलेक्शन ये कह के लड़िया भी सैंड माफिया रेत माफिया लिकर माफिया कार्रवाई नहीं कर सके भी पिछली अकाली चलता सी साडे नहीं चलता देखो साडा स्पष्ट यह गल कहना है ईडी कार्रवाई कर रही है ईडी की जांच सारे नूं सहयोग देना चाहिए हाँ पर कैप्टन अमरिंदर
सुखबीर बादल या जिहड़े चन्नी साहब दे इन्हां जिहड़ी चीज़ां लोकां नूं जानण दा हक है लोकां दे लोकां दी वैल्थ दा पैसा है ये लोकां नूं पता होना चाहिए किने लुट्टिया और असली कलकुलेट बाहर आने चाहिए ने और जे ते एक्शन लैणा तुसीं कहिंदे सीगे मजिठिया दे मामले च इन्हां ने आई वॉश कीता हुण मिस्टर चन्नी मजिठिया वाले मामले नूं ही प्ली बना रहे हैं भी वह भी एक वजह हो सकती है आम आदमी पार्टी मानती है गल मजिठिया वाला मामला इहदी वजह है देखो असी तो यह गल मानते हैं भी एस आई टियां बन गई सब कुछ बन गया यह हो गया पर अज तक पंजाबियों को यह नहीं पता लग्या भी असली नशे का गुनहगार कौन नहीं सर वनीत वर्मा तुसीं कहते सी रले हुए है मैं तां सवाल कर रहा हेलो तुसीं कह रहे सी ना रले हुए है हुण तक जो इल्जाम लाई जांदे भी भाई तेरे करके होया मैं थोड़ा अज एक गल दसदा ऑन रिकॉर्ड ये बिल्कुल रले हुए ने असि क्यों कहने हैं देखो अज तक ना तो अकालिया पता लग्या भी पंजाब च नशा कौन बेचता ना इन्हों पता लग्या कांग्रसियों भी नशा कौन बेचता बड़ी मछली अज तक पता वनीत वर्मा वनीत वर्मा तुहानू पता वनीत वर्मा तुहानू पता सैंड माफिया कौन है ड्रग माफिया कौन है पंजाब च वनीत वर्मा ड्रग माफिया कौन है सैंड माफिया कौन है केबल माफिया कौन है लो नाम गल ਸਾਡੇ ਨਾਮ ਲੈਣ ਦੀ ਅਗਰ ਸਰਕਾਰ ਨੂੰ ਇਹ ਲੋੜ ਹੈਗੀ ਹੈ ਵੀ ਸਰਕਾਰ ਚੋਂ ਉਹਨਾਂ ਨੂੰ ਇਹ ਨਾ ਪਤਾ ਹੋਵੇ ਕੌਣ ਹੈ ਚਲ ਔਰ ਸਾਨੂੰ ਦੱਸਣ ਦੀ ਲੋੜ ਹੈ ਇੱਕ ਥਾਣੇਦਾਰ ਹੋਵੇ ਉਹਨੂੰ ਐਸ ਐਚ ਓ ਨੂੰ ਇਹ ਨਾ ਪਤਾ ਹੋਵੇ ਉਹਦੇ ਏਰੀਏ 'ਚ ਨਸ਼ਾ ਕੌਣ ਵੇਚਦਾ ਉਹਦੇ ਏਰੀਏ 'ਚ ਰੇਤਾ ਮਾਫੀਆ ਕੌਣ ਵਨੀਤ ਵਰਮਾ ਅਪੋਜੀਸ਼ਨ ਦੀ ਵੀ ਡਿਊਟੀ ਹੁੰਦੀ ਹੈ ਲੋਕਾਂ ਨੂੰ ਜਾਗਰੂਕ ਕਰਨਾ ਦੱਸਣਾ ਤੁਸੀਂ ਨਾਮ ਲੈਣ ਤੋਂ ਹੀ ਘਬਰਾ ਰਹੇ ਹੋ ਸਰ ਵਨੀਤ ਵਰਮਾ ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਕੋਈ ਮਾਫੀਆ ਰਾਜ ਹੈਗਾ ਸੀਗਾ ਜੇ ਹੈਗਾ ਸੀ ਤਾਂ ਕੌਣ ਚਲਾ ਰਿਹਾ ਅਕਾਲੀ ਬੀਜੇਪੀ ਰਾਜ ਦੇ ਵਿੱਚ ਕੋਈ ਮਾਫੀਆ ਰਾਜ ਹੈਗਾ ਸੀਗਾ ਜੇ ਹੈਗਾ ਸੀ ਤਾਂ ਕੌਣ ਚਲਾ ਰਿਹਾ ਡਰੱਗ ਮਾਫੀਆ ਸੈਂਡ ਮਾਫੀਆ ਕੇਬਲ ਮਾਫੀਆ ਤਿੰਨ ਸਵਾਲ ਤੁਸੀਂ ਸਿਰਫ ਇਸ ਨੂੰ ਸਿਆਸੀ ਇਲਜ਼ਾਮ ਤਰਾਸ਼ੀਆਂ ਦਾ ਨਾਮ ਦੇਖ ਕੇ ਆਪਦੇ ਆਪ ਨੂੰ ਬਰੀ ਮੰਨਦੇ ਪਏ ਹੋ ਮਿਸਟਰ ਖੜਿਆਲ ਸਿਰਫ ਔਰ ਸਿਰਫ ਇਲੈਕਸ਼ਨ ਤੋਂ ਮਹੀਨਾ ਪਹਿਲਾਂ ਦੋ ਦਿਨ ਪਹਿਲਾਂ ਹਫ਼ਤਾ ਪਹਿਲਾਂ ਆਪੋਜੀਸ਼ਨ ਲੀਡਰਸ ਨੂੰ ਫੜਦੇ ਆ ਬਲੇਮ ਕਰਦੇ ਆ ਡੈਂਟ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਇਲੈਕਸ਼ਨ ਚ ਨੁਕਸਾਨ ਹੋਵੇ ਬਾਅਦ ਚ ਮੂੰਹ ਦੀ ਖਾਂਦੇ ਆ ਬਿਕੋਜ਼ ਨਿਕਲਦਾ ਕੁਛ ਨੀ ਐਤਕੀ ਫੇਰ ਉਹੀ ਚੀਜ਼ ਰਿਪੀਟ ਹੋ ਕੁਛ ਨੀ ਨਿਕਲੂਗਾ ਸਿਰਫ ਔਰ ਸਿਰਫ ਬਾਈਕ ਚਲੋ ਬਹੁਤ ਧੰਨਵਾਦ ਮਿਸਟਰ ਖੜਿਆਲ ਤੁਹਾਡਾ ਵਸੀਮ ਰਾਜਾ ਤੁਹਾਡਾ ਬਹੁਤ ਧੰਨਵਾਦ ਵਨੀਤ ਵਰਮਾ ਤੁਹਾਡਾ ਬਹੁਤ ਧੰਨਵਾਦ ਕਰਨਲ ਸੇ ਪੀਰ ਅਹਿਮਦ ਤੁਹਾਡਾ ਬਹੁਤ ਧੰਨਵਾਦ ਇਸ ਪੂਰੇ ਮਾਮਲੇ 'ਚ ਕੀ ਨਿਕਲੂਗਾ ਭਵਿੱਖ ਦੀ ਗੋਦ ਵਿੱਚ ਪਿਆ ਹੈਗਾ ਜਾਂਚ ਵਿੱਚ ਕੀ ਨਿਕਲੇਗਾ ਕਿੰਨੀ ਚੀਜ਼ਾਂ ਬਰਾਮਦ ਹੋ ਰਹੀਆਂ ਕਿੰਨੀਆਂ ਨਹੀਂ ਬਰਾਮਦ ਹੋ ਰਹੀਆਂ ਹਵਾ ਵਿੱਚ ਗੱਲਾਂ ਤਾਂ ਨਹੀਂ ਕੀਤੀਆਂ ਜਾ ਰਹੀਆਂ ਉਹਦੇ ਸਬੂਤ ਤੁਹਾਡੇ ਸਾਹਮਣੇ ਕਦੋਂ ਰੱਖੇ ਜਾਣਗੇ ਇਹ ਸਭ ਕੁਝ ਸਾਹਮਣੇ ਆਊਗਾ ਪਰ ਇਹ ਸਿਰਫ ਇਸ ਨੂੰ ਇਲੈਕਸ਼ਨ ਨਾਲ ਜੋੜ ਕੇ ਹੀ ਦੇਖਿਆ ਜਾਣਾ ਚਾਹੀਦਾ ਇਹ ਇੱਕ ਪਰਸੈਪਸ਼ਨ ਬਿਲਡਿੰਗ ਤਾਂ ਨਹੀਂ ਹੈਗੀ ਕਿ ਇਲੈਕਸ਼ਨ ਨੇੜੇ ਡਰਾਓ ਅਤੇ ਉਸ ਤੋਂ ਬਾਅਦ ਵੋਟਾਂ ਜਿਹੜੀਆਂ ਉਹ ਕਮਾ ਦਿਓ ਬਹੁਤ ਸਾਰੇ ਸਵਾਲ ਹੈਗੇ ਇਸ ਪੂਰੇ ਮਾਮਲੇ 'ਚ ਬਹੁਤ ਸੰਜੀਦਗੀ ਵਾਲਾ ਮੁੱਦਾ ਹੈਗਾ ਇਹ ਸਿੱਧਾ ਸਿੱਧਾ ਤੁਹਾਡੇ ਨਾਲ ਜੁੜਿਆ ਹੋਇਆ ਤੁਹਾਡੇ ਨਾਲ ਜੋੜ ਕੇ ਦੇਖਿਆ ਨਹੀਂ ਜਾ ਰਿਹਾ ਹੈਗਾ ਸਿਰਫ ਇਸ ਲਈ ਨਹੀਂ ਜੋੜ ਕੇ ਦੇਖਿਆ ਜਾ ਰਿਹਾ ਕਿਉਂਕਿ ਜੇ ਤੁਹਾਡੇ ਨਾਲ ਜੋੜ ਕੇ ਦੇਖਿਆ ਜਾਊਗਾ ਤਾਂ ਫਿਰ ਸਾਰਿਆਂ ਦੀਆਂ ਗੱਲਾਂ ਹੋਣਗੀਆਂ ਹੁਣ ਗੱਲ ਇੱਕ ਜਗ੍ਹਾ 'ਤੇ ਕੇਂਦਰਿਤ ਕੀਤੀ ਗਈ ਹੈ ਕਿ ਆਮ ਆਦਮੀ ਹੈ ਜਿਹੜਾ ਉਹ ਆਮ ਆਦਮੀ ਕੌਣ ਹੈਗਾ ਤੁਸੀਂ ਨਹੀਂ ਆਮ ਆਦਮੀ ਹੈਗੇ ਇਹ ਆਮ ਆਦਮੀ ਲੜਾਈ ਇਹਨਾਂ ਸਿਆਸੀ ਲੀਡਰਾਂ ਦੇ ਵਿਚਾਲੇ ਹੈ ਅਤੇ ਉਸ ਆਮ ਆਦਮੀ ਦੀ ਸਿਆਸਤ 'ਤੇ ਇਹ ਛਾਪੇ ਵਾਲੇ ਪ੍ਰਭਾਵ ਦੇ ਨਾਲ ਕਿਹੜੀ ਸਿਆਸਤ ਕੀ ਕਰਨ ਦੀ ਕੋਸ਼ਿਸ਼ ਹੈ ਉਹ ਸਾਨੂੰ ਅੱਜ ਨਹੀਂ ਪਤਾ ਲੱਗੂਗਾ ਪਰ ਜੇ ਇਸ ਮਾਮਲੇ ਦੇ ਵਿੱਚ ਕੋਈ ਵੀ ਕਲਪ੍ਰਿਟ ਹੈਗਾ ਚਾਹੇ ਉਹ ਮੁੱਖ ਮੰਤਰੀ ਦਾ ਰਿਸ਼ਤੇਦਾਰ ਹੋਵੇ ਅਤੇ ਚਾਹੇ ਉਹ ਅਪੋਜੀਸ਼ਨ ਲੀਡਰ ਦਾ ਰਿਸ਼ਤੇਦਾਰ ਹੋਵੇ ਅਤੇ ਚਾਹੇ ਉਹ ਕਿਸੇ ਵੱਡੀ ਪਾਰਟੀ ਦੇ ਪ੍ਰਧਾਨ ਦਾ ਰਿਸ਼ਤੇਦਾਰ ਹੋਵੇ ਜਿੰਦਾ ਵੀ ਰਿਸ਼ਤੇਦਾਰ ਹੋਵੇ ਰਿਸ਼ਤੇਦਾਰੀਆਂ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ ਜਾਂ ਸਿਰਫ ਇਹਨਾਂ ਨੇ ਸਿਆਸਤ ਕਰਨੀ ਹੈ ਸਿਆਸੋ ਬਾਤ ਸਭ ਭੁੱਲ ਜਾਣਗੇ ਸਵਾਲ ਇਹੀ ਬਾਕੀ ਹੈ ਅਸੀਂ ਉਮੀਦ ਕਰਾਂਗੇ ਅਤੇ ਉਡੀਕ ਵੀ ਕਰਾਂਗੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਤੱਕ ਕੀ ਹੋਊਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਤੱਕ ਕੀ ਹੋਊਗਾ ਉਹ ਤੁਹਾਡੇ ਸਾਹਮਣੇ ਜ਼ਰੂਰ ਲਿਆਉਣਾ ਜਾਣਾ ਲਿਆਉਂਦਾ ਜਾਣਾ ਚਾਹੀਦਾ ਬਹੁਤ ਧੰਨਵਾਦ